سلام علیکم جناب. وعلیکم السلام. فرمائیے. سر اس پنڈ دے چودھری امیر خان صاحب نے انہاں دی 15 سالہ تو یاد ہے جدوں بھی کوئی نواں انسپیکٹر آندا ہے یہ تھانے نوں سلام کرنا سے ضرور آندے ہیں. یہ کہانی بہت لمبی تے پرانی ہے جناب علی. میں ہر آن والے نویں تھانے دار نوں اس واسطے سنانا تسی لوگ تھا تھا پھردے ہو شاید میری کوئی مدد کر سکو. جناب علی اج تو 15 سال پہلے بارڈر تے ایک پنڈ سی نور نور. اتھے میرا یار فضل داد رہندا سی. ساڈے پیو بھی یار سن ساڈے دادے بھی یار سن. اچانک فضل داد بیمار ہو گیا تے انہیں خواہش ظاہر کیتی کہ میں اپنی دھی دا ویاہ اس دے سب تو چھوٹے پتر مولا داد دے نال کر دیا. میں رسماں تو خلاف اپنی مسلم جی تھی نو ووٹی بڑا کے وہ سہرے میں کاٹ لے گیا. اسی نکاح تو بعد ہسی خوشی اپنے گھر واپس آئے کہ اچانک دشمن نے ساڈے ملک تے حملہ کرتا چلا گیا. ڈگی ہوئی کہ کندھی مٹی پھرول کے میں اپنی دھی کا سواگ لگتا رہا پر میرے دھی کا سواگ کا نشان نہیں ملا جناب. اور صرف احساس تو جیو نا کہ کدی نہ کدی مجھے میرا مولا دا ضرور ملے گا. جب تھی میری کو مدد کر دو تو بڑی مہربانی ہوئے گی جناب. ہاں میں نے یاد آیا ایک دفعہ میں رنگ پور تھانے میں تبدیل ہو گیا. اس تھانے کے قریب ایک گاؤں سیف پور اتے ایک آدمی مولا کا اپنا کر رہے ہیں. وہ جا کے پتا کر ہو سکتا ہے وہی ہوگی. وہ پیو کا نام فضل داد. فضل داد ایسے پیو کے نام کا میرے نہیں پتا کیونکہ ایک دفعہ میں تفتیش کے مسئلے سے گیا تھا. ہلی وہ اتنے ہی رہتا ہے جناب. ہاں جی اتنے رہتا ہے. رب کرے وہی میرا مولا داد ہوئے. بڑی مہربانی بڑی رب کرے ہو گئی کھیڈنا ہے یا کوئی بندہ مروانا ہے؟ تیرا نام باقی مولا داد ہے.
ਤੇਰਾ ਵੱਡਾ ਭਰਾ ਵੀ ਹੈ? ਹਾਂ, ਤੇਰੇ ਪਿਓ ਦਾ ਕੀ ਨਾਂ ਹੈ? ਇੰਨੇ ਸਾਲਾਂ ਦਾ ਜੋਬ ਭੇਜੇ ਤੱਕ ਮੇਰੇ ਕੋਲ ਥਾਣੇਦਾਰ ਨਹੀਂ ਪੁੱਛਿਆ, ਤੂੰ ਕੌਣ? ਆਪਣੇ ਪਿਓ ਦਾ ਯਾਰ ਸਮਝ ਲੈ ਯਾਰ। ਮੇਰੇ ਪਿਓ ਨੇ ਤੇ ਅਜੇ ਤੱਕ ਕਿਸੇ ਬੰਦੇ ਦੇ ਪੁੱਤਰ ਨਾਲ ਯਾਰੀ ਨਹੀਂ ਲਾਈ, ਤੇ ਤੂੰ ਰਹੀਮੇ ਪਹਿਲਵਾਨ ਦਾ ਯਾਰ ਕਿਵੇਂ ਹੋ ਸਕਦਾ? ਤੂੰ ਰਹੀਮੇ ਪਹਿਲਵਾਨ ਦਾ ਪੁੱਤਰ ਹੈ? ਆਹੋ, ਹੋਰ ਤੇਰਾ ਪੁੱਤਰ ਸੋਚਦਾ ਸਾਂ ਫਜ਼ਲ ਦਾਦ ਦਾ ਪੁੱਤਰ ਇੰਨਾ ਵੱਧ ਤੇ ਬੇਗੈਰਤ ਨਹੀਂ ਹੋ ਸਕਦਾ। ਸਾਨੂੰ ਤੇ ਕਦੀ ਥਾਣੇ ਚ ਘਾ ਨਹੀਂ ਪਈ, ਤੇ ਸਾਡੇ ਘਰ ਚ ਆ ਕੇ ਸਾਨੂੰ ਕਾਲ ਕੱਢ ਗਿਆ। ਦੱਸੋ ਇਹ ਚੌਧਰੀ ਅਮੀਰ ਖਾਨ ਤੇ ਆਪਣੀ ਧੀ ਦਾ ਵੱਲ ਲੱਭਦਾ ਫਿਰਦਾ, ਉਹਦਾ ਨਾਮ ਹੀ ਮੌਲਾਦਾ। ਤੇ ਫਿਰ ਸਾਨੂੰ ਕਿਉਂ ਨਹੀਂ ਆਪਣੀ ਧੀ ਦੇ ਗਿਆ? ਇਹ ਤੇ ਉਹਨੇ ਅੱਧੇ ਪਿੰਡ ਦੇ ਮਾਲਕ ਨੂੰ ਨਹੀਂ ਸੀ ਦਿੱਤੀ, ਤੇ ਤੈਨੂੰ ਕਿਸਮ ਦੇ ਦਿੰਦਾ ਨਹੀਂ ਹੈ ਕਿ ਦਰਿਆ ਦੇ ਕੰਢੇ ਤੇ ਖਲੋ ਜਾਏ ਤੇ ਚੱਲਦਾ ਪਾਣੀ ਰੁਕ ਜਾਂਦਾ। ਅਸ਼ਕੇ ਬਈ ਅਸ਼ਕੇ, ਤੇ ਫੇਰ ਅੱਛੀਆਂ ਨੂੰ ਚੱਕ ਲਾਂਗੇ। ਪਤਾ ਨੀ ਕਿਤੇ ਨਸੀਬਾਂ ਚਾਹੀਏ, ਰੱਬ ਨੇ ਵੀ ਇਹਨੂੰ ਜੁੰਮੇ ਵਾਲੇ ਦਿਨ ਬਣਾਇਆ। ਓਏ ਕਾਲਿਆ ਗੰਢੋਇਆ, ਇਹ ਸਿੱਧੀ ਪਿਓ ਦੀ ਸਿੱਧੀ ਧੀ ਹੂ, ਤੇ ਜੇ ਇਹਨੂੰ ਮੌਲਾ ਦਾਦ ਨਾ ਮਿਲਿਆ ਤੇ ਇਹਨੇ ਸਾਰੀ ਜ਼ਿੰਦਗੀ ਇੰਝ ਹੀ ਬੈਠੀ ਰਹਿਣਾ। ਹੁਣ ਤਾਂ ਲੱਗਦਾ ਮੌਲਾ ਦਾਦ ਦੇ ਮਿਲਣ ਦਾ ਵੀ ਸ਼ੌਕ ਪੈਦਾ ਹੋ ਗਿਆ। ਪਹਿਲੀ ਬਦਤਮੀਜ਼ ਆਖੇ ਜਿਹੜੀ ਸਾਡੇ ਪੈਰਾਂ ਤੋਂ ਉੱਠ ਕੇ ਚਿਹਰੇ ਤੱਕ ਆਵੇ। ਅਸ਼ਕੇ ਬਈ ਅਸ਼ਕੇ, ਮੌਲਾ ਦਾਦ ਦੇ ਮੋਢੇ ਨਾਲ ਇਹੋ ਜਿਹੀ ਰਨ ਹੋਣੀ ਚਾਹੀਦੀ। ਤੂੰ ਮੇਰਾ ਮੌਲਾ ਦਾਦ ਹੈ? ਹਾਂ, ਪਰ ਉਹ ਮੌਲਾ ਦਾਦ ਨਹੀਂ ਜਿਹਦੇ ਨਾਲ ਤੇਰਾ ਨਿੱਕਾ ਹੋਇਆ ਸੀ। ਇਹ ਉਹ ਮੌਲਾ ਦਾਦ ਹੈ ਜਿਹੜਾ ਤੈਨੂੰ ਬੇਨਿੱਕਾ ਹੀ ਰੱਖੇਗਾ। 15 ਸਾਲ ਤੋਂ ਆਪਣੇ ਨਾਂ ਲਾ ਕੇ ਬੈਠੇ ਆ, ਤੂੰ ਇਹਦੇ ਤੇ ਅੱਖ ਰੱਖਣ ਵਾਲਾ ਕੌਣ ਹੈ? ਹੋਈ ਤੇ ਚੁੱਕਣ ਦਾ ਸਵਾਦ ਆਵੇਗਾ। ਕੀ ਫਾਇਦਾ? ਚੁੱਪ ਪਿਸਤੌਲ, ਤੇ ਇੱਕ ਸਾਹਮਣੇ ਕਰਕੇ ਗੋਲੀ ਚਲਾ। ਜਿਹੜਾ ਪੈਰਾਂ ਤੇ ਖਲੋਤਾ ਰਿਹਾ ਇਹ ਮੁਟਿਆਰਾ ਪਿਓ ਦੇ ਨਾਲ ਰੱਖੇਗੀ। ਚੁੱਪ ਪਾਇਆ ਮੌਲਾ ਦਾ, ਤੂੰ ਪਿਛਾ ਜਾਪੜਿਆ ਹੋਇਆ ਕਿਉਂ ਕਰੇ? ਜੇ ਤੇਰਾ ਪਿਓ ਵੀ ਆਉਂਦਾ ਤੇਰੀ ਮਫਰੂਰੀ ਚ ਪੁਲਿਸ ਦੀ ਨਜ਼ਰਾਂ ਤੋਂ ਬਚਾ ਕੇ ਤੈਨੂੰ ਮੈਂ 60 ਦਿਨ ਰੋਟੀ ਖਵਾਈ ਸੀ। ਉਹਦਾ ਤੂੰ ਇਹ ਪਤਾ ਦੇ ਰਹੀ? ਤੇ ਫਿਰ ਮੈਂ ਤੈਨੂੰ 60 ਦਿਨਾਂ ਦੀ ਮਦਦ ਦੇਣਾ। ਜਦੋਂ 60 ਦਿਨਾਂ ਦਾ ਅਹਿਸਾਨ ਪੂਰਾ ਹੋ ਜਾਏ ਤੇ ਫਿਰ ਮੇਰੇ ਘੋੜੇ ਦੀ ਲਗਾਮ ਫੜ ਕੇ ਇਸ ਕੁੜੀ ਦੇ ਕੂਏ ਚ ਲੈ ਜੀ। ਜੇ ਵੀ ਨਾ ਕਰ ਸਕਿਆ ਤੇ ਫਿਰ ਆਪਣੀ ਸਾਰੀ ਫਿਲਾਸਫੀ ਇਕੱਠੀ ਕਰ ਲਈ
मैं मैदान लड़ के जदों तक जिनाजे का ढेर अपने सिर तो कुछ नहीं ले सकता, उन्नी देर तक मैनू कभी स्वाद नहीं आया। तेरी खल की चुप्पी ना पावा ते मैनू अपने प्यो की ती ना आखी। गुड़िए अपने प्यो नू समझा दे ते मेरे पुत्र नू जवाई बना ले, नहीं ते चुकी जाएंगी। देखो इस चुकन ते आवे आसमान तो उच्ची नजर ना आवे ते ना बटा दी। हम तेने अपने पैरों छुटना ही पैना। अपनी शान तो उच्ची पग हेठ किन्ने सुकून नाल बैठे बाबला, सरा शिमला नीवा करके हवेली चो बाहर आ। तेनू पिंड दा बच्चा बच्चा दसेगा कि तेरी धी दे बूहे ते बदमाशा दी चाचा ना लिए जिन्हू 15 साल तिकर अपने मोढ़े नाल बिठा के यार समझता रहा है, अज उसे चौधरी रहमत ने तेरी धी नू चुकन दी धमकी दे दी है। तेरी जरी दे पैर वेख के लोगों के सिर चुक जाते सन बाबला, अज तेरी उस धी नू बंदे बंदे ने सिर चुक के वेखे। जे अपने आप नू कला ते कमजोर समझने ते अज तो बाद जरीना इस हवेली चो पुत्र बन के बाहर निकलेगी। बाबला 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 कौन खादी लक्कन नू धक्का देन दी लोड़ नहीं पई, आप ही कर करके डिग पई है। तुसी ये चंगी तरह जानदे हो कि मरन वाला मीर खान जरीना दा बाप ते मेरे बचपन दा दोस्त सी, ते जरीना दा रिश्ता मंगदे मैं 15 साल हो गए सन। तुसी ओ भी गल नहीं पल्ले हो गए जदों बरसरे आम एक बदमाश ने जरीना नू चुकन दी कोशिश की। उठो मेरा बचेया ते मेरे पुत्र दा काम सी जिन्हें अपनी जान तरी तरह के जरीना की इज्जत महफूस किया। और एक गल का हम तुम मैं हो जवाब दो, वो गल ये कि तुम भी तिया भैन वाले हो कली थी ना बात ना दी मां मेरी मनो तेरा ब्याह कर दियो। मेरा ब्याह हो चुका है, मैं मौला दाद दिया मन। बेटे हमें 4 साल ना पता रहे ते बीवी नू दूसरी शादी करन दी इजाजत मिल सकती है, पर मौला दाद नू ते 15 साल हो गए ने गायब होया। पर मैं ओ मैं क्यों आया पुत्र, मैं मौला दाद दी गुमशुदगी दा इश्तहार अखबार टेलीविजन ते रेडियो विच देंगा। ए इश्तहार 7 दिन तक आंदे रहेंगे, जे फिर भी मौला दाद ना आया ते मैं अपने पुत्र दी जंज लैके आ जावांगा ही। और क्यों भी बच्चा ठीक है? ठीक है ठीक है ठीक है। लो भी भरा तुसी हुण अपने अपने घरों जा सकते हो, तुहाडी बड़ी मेहरबानी। सरीना जे तू नसन या गायब होने की कोशिश की तो याद रखी मेरे हाथ बहुत लंबे ने। इन्नी दूर जा बैठे बाबला कि मेरा सुनिया भी तेरे तक जा पहुंचता, इज्जत मर गया खुशकिस्मत से सानू तो इतनी इज्जत जीना भी मुहाल है। उदा फैसला सुन गया ते फिर मेरा फैसला भी सुन, जे 7 दिन के अंदर मौला दाद ना आया ते मैं जहर खा के मर जाके, जे हूं इतने मौला दाद आ भी गया ते इन्ना जालमा ने मार देना जरीन, हूं तो एक सूरत है कि हर कीमत इन्होंने को जान छुड़ाइए। कि मैं जान छुड़ाइए, सारा पिंड इन्हों के नाल है, नौकर तक इन्हों के नाल है, ना कोई भरा है ना कोई रिश्तेदार, कौन दुख उठाएगा साडा। यह धरती जिथे बगैरत ते लालची जमती है उत्थे गैरतमंद भी जमती है। तू फिक्र ना कर रही, तू मेरी मने तो चल थाने चल के किसी गैरतमंद की तलाश करिए। जे खुदा ना खास्ता तुम कोई खतरा है तो सानू दसो, असी तनखा कभी लेने। थानेदार जी तुसी वध तो वध साढ़े दुश्मनों हवालात बंद कर दोगे, वो जमानत करा के फिर बाहर आ जाएंगे ते नाले
ਤੁਸੀਂ ਸਾਰੀ ਉਮਰ ਸਾਡਾ ਪੈਰਾ ਨਹੀਂ ਦੇ ਸਕਦੇ। ਸਾਨੂੰ ਇਹੋ ਜਿਹਾ ਗੈਰਤਮੰਦ ਚਾਹੀਦਾ ਜਿਹੜਾ ਬਦਮਾਸ਼ਾਂ ਦੇ ਸਾਹਮਣੇ ਖਲੋਵੇ ਤੇ ਬਦਮਾਸ਼ ਲੱਗੇ, ਤੇ ਜੇ ਸਾਡੇ ਬੂਹੇ ਤੇ ਆਵੇ ਤੇ ਸਾਡਾ ਭਰਾ ਲੱਗੇ। ਅੱਛਾ ਸਰ, ਥਾਣੇ ਦੇ ਦਰਵਾਜ਼ੇ ਤੇ ਬਦਮਾਸ਼ ਚੋਕੜੀ ਮਾਰ ਕੇ ਬੈਠਾ, ਉਹ ਕਹਿੰਦਾ ਕਿ ਮੈਂ ਇਸ ਇਲਾਕੇ 'ਚ ਇਲਾਕਾ ਪਾਬੰਦ ਹੋ ਗਿਆ। ਉਹ ਬਸ ਸਾਡੇ ਕੋਲ ਤਾਂ ਇਹੋ ਜਿਹੇ ਕਿਸੇ ਬਦਮਾਸ਼ ਦੀ ਕੋਈ ਫਲ ਨਹੀਂ ਪਹੁੰਚੀ। ਕਿਧਰੇ ਇਹ ਮਖਰੂਰ ਤਾਂ ਨਹੀਂ ਆ ਗਿਆ? ਨਹੀਂ ਸਰ, ਉਹਨੂੰ ਮੈਂ ਪਹਿਲੀ ਵਾਰੀ ਵੇਖਿਆ। ਠੀਕ ਹੈ, ਮੈਂ ਅੰਦਰ ਕਰਦੇ। ਸਵਾਲ ਜਵਾਬ ਦੀ ਗਰਮੀ ਵਿੱਚ ਸਾਨੂੰ ਇਹਨਾਂ ਲੇਡੀਜ਼ ਦੇ ਸਾਹਮਣੇ ਬੇਇੱਜ਼ਤ ਨਾ ਕਰ ਦੇਣਾ ਸਾਹਿਬ ਜੀ? ਕੀ ਹਾਲ ਹੈ ਤੁਹਾਡਾ? ਬਕਵਾਸ ਬੰਦ ਕਰੋ ਬਦਮਾਸ਼ਾ, ਸਿੱਧਾ ਆਖੋ। ਇਹਨੂੰ ਕੁਝ ਨਾ ਕਹੋ ਸਾਹਿਬ ਜੀ, ਇਹ ਉਹ ਬੇਗੈਰਤ ਭਰਾ ਹੈ ਜਿਹਨੂੰ ਭਰਾ ਕਹਿੰਦੇ ਹੋਏ ਸਗੀਆਂ ਪਹਿਲਾਂ ਵੀ ਬੇਇੱਜ਼ਤੀ ਮਹਿਸੂਸ ਕਰਦੀਆਂ ਨੇ। ਇਹੋ ਜਿਹੇ ਬਦਮਾਸ਼ਾਂ ਨਾਲੋਂ ਤੇ ਬੂਹੇ ਤੇ ਬੈਠਾ ਹੋਇਆ ਕੁੱਤਾ ਚੰਗਾ ਹੁੰਦਾ ਹੈ। ਕੁੜੀਏ, ਤੇਰੀ ਫਾਇਲ ਆ ਰਹੇ, ਇਹ ਤੇਰੇ ਸਾਰੇ ਵਿੰਗ ਚਿਪਕੜ ਕੇ ਥਾਣੇ ਬਾਹਰ ਕਢਾਣਾ। ਸਰ, ਬਾਹਰ ਇੱਕ ਹੋਰ ਬਦਮਾਸ਼ ਹੈ, ਉਹਨੂੰ ਵੀ ਅੰਦਰ ਕਰ ਦੇ ਤੇ ਲਿੱਤਰ ਤੇਲ ਦੇ ਕਨਸਤਰ ਜਾ ਕੇ ਅੱਜ ਸਾਰਿਆਂ ਨੂੰ ਕਢਾਣਾ। ਬਦਖਬਰਿਆ, ਮੈਨੂੰ ਨਾ ਛੇੜ, ਅਸੀਂ ਬੜੀ ਭੈੜੀ ਸ਼ਾਇਰ ਨਾ ਤੇਰਾ ਸ਼ੀਦਾ ਚਬੜੀ। ਬਸ ਇਹ ਸਮਝ ਲਓ ਜਨਾਬ ਕਿ ਜਿਹਨੂੰ ਚਮੜਿਆ ਨਿਕਲ ਜਾਂਦਾ ਜੀ ਤੇ ਸ਼ੀਦਾ ਚਮੜੀ ਜਿਹਨੂੰ ਚਪੜ ਜਾਂਦਾ ਜੀ ਬਿਲਕੁਲ ਨਹੀਂ ਨਿਕਲਦਾ। ਤੁਹਾਡਾ ਕੁੜੀ ਤੋਂ ਪਾਸੇ ਹੋਏ ਤੇ ਸਿੱਧਾ ਹੋ ਕੇ ਖਲੋ। ਐ ਵੀ ਲਓ ਜਨਾਬ। ਅੱਛਾ ਧੰਨਵਾਦ ਜੀ, ਸਮਝ ਜਾ ਚੁੱਕੇ ਹੋ। ਠੀਕ ਹੈ, ਤੁਸੀਂ ਜਾਓ। ਆਓ ਆਓ, ਤੁਹਾਨੂੰ ਛੱਡਾਂ। ਓਏ ਖੜਾ, ਬਿਲਕੁਲ ਨਹੀਂ, ਇੱਥੇ ਖੜਾ ਰਹੋ। ਅੱਛਾ ਜੀ, ਤੁਸੀਂ ਇਕੱਲੇ ਜਾਓ, ਬਿਜਾਓ ਜੀ। ਤੇ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਓ ਓਏ। ਜੀ ਜਨਾਬ। ਜੇ ਮੇਰੇ ਇਲਾਕੇ 'ਚ ਤੁਹਾਡੇ ਦੋਵਾਂ 'ਚੋਂ ਕਿਸੇ ਨੇ ਵੀ ਕੋਈ ਹਰਕਤ ਕੀਤੀ ਜੀ ਤੇ ਯਾਦ ਰੱਖਣਾ ਮੈਂ ਪੁੱਠਿਆਂ ਡਰ ਦਿਆਂਗਾ। ਬਹੁਤ ਵਧੀਆ ਜੀ, ਮੈਂ ਤਾਂ ਕਰਦਾ ਵੀ ਤੁਹਾਨੂੰ ਪੁੱਛ ਲਓ, ਇਹ ਬੜਾ ਮਿਲਿਆ ਕਰਦਾ। ਚੱਲ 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 ਚੱਲ, ਮੈਂ ਵੀ ਜਾਵਾਂ। ਆ ਜਾ ਬਾਬਾ, ਜਿਹੜਾ ਜਾ ਵੀ ਗਿਆ। ਬੜੇ ਚੰਗੇ ਲੱਗਿਆ ਸਾਹਿਬ ਜੀ, ਇਹਨਾਂ ਕੰਮ ਤੂੰ ਚੰਗਾ ਲੈ, ਇਸੇ ਤਰ੍ਹਾਂ ਹੀ ਕਰਨਾ। ਦੌੜਦਾ ਫੜੋ ਸਾਹਿਬ, ਮੁਰਦਾ ਗ੍ਰਿਫਤਾਰ ਕਰਨ ਵਾਲੇ ਕੋ ਬਈ 50,000 ਰੁਪਇਆ ਨਕਦ ਇਨਾਮ। ਓਏ ਹੋਏ ਹੋਏ ਹੋਏ, ਓ ਸ਼ਗਿਰਦ ਜੀ, ਉਸਤਾਦ ਜੀ, ਓਏ ਵੇਖਿਓ ਹੀ ਕੀ, 50,000 ਰੁਪਇਆ ਜੋ ਸਾਨੂੰ ਮਿਲ ਜਾਵੇ ਤੇ ਸਾਡੇ ਹਾਲਾਤ ਠੀਕ ਹੋ ਜਾ ਸਨ ਕੇ ਕੋਈ ਨਾ। ਬਿਲਕੁਲ ਕਹਿੰਦੇ, ਤੈਨੂੰ ਅੱਖ ਮਾਰੀ ਨਹੀਂ ਉਸਤਾਦ ਜੀ, ਇਹਦੇ ਗੌਰ ਨਾਲ ਦੇਖੋ, ਇਹ ਤਾਂ ਤੁਹਾਡਾ ਹੋਣ ਵਾਲਾ ਸਾਲਾ। ਲੈ, ਅੱਜ ਤੱਕ ਮੈਂ ਤੈਨੂੰ ਹੀ ਸਾਲਾ ਆਪਣਾ ਸਮਝੀ ਰੱਖੀ। ਇਹ ਮੇਰਾ ਸਾਲਾ ਹੈ, ਇਹ ਜਾੜੀ ਦੇ ਵਿੱਚੋਂ ਕਿਉਂ ਪੈ ਵੇਂਦਾ ਹੈ? ਅੱਗੋਂ ਕੋਈ ਨਾ ਕਹਿਣਾ ਉਸਤਾਦ ਜੀ, ਮਾਇੰਡ ਕਰਕੇ। ਓਏ ਦੱਤ, ਨੱਕ ਹੀ ਮਾਇੰਡ ਵਾਲਾ ਨਹੀਂ ਤੇ ਐਵੇਂ ਅੱਸੂ ਵਗਾਈ ਜਾਂਦਾ ਹੈ। ਹੈ ਓਏ, ਇਹਦੀ ਭੈਣ ਨੇ ਸਾਡੇ ਨਾਲ ਜਾ ਰਹੀ ਫੜਿਆ ਤੇ ਇਹਨੇ ਰੱਬੋ ਫੜਿਆ ਜਾਣਾ ਤੇ 50,000 ਸਾਨੂੰ ਮਿਲ ਸੀ ਜੇਲ੍ਹ ਵਿੱਚ। ਹੈ ਠੀਕ ਹੈ ਕਿ ਨਾ? ਬਿਲਕੁਲ ਠੀਕ। ਚੱਲ ਆ ਹੁਣ ਰੋਜ਼ੀ ਦੇ ਮੱਥੇ ਲੱਗੀਏ। ਨਾਲੇ ਲੋ ਪਰਾਂਦੇ ਲੋ, ਸ਼ੀਸ਼ਾ ਲੋ, ਕੰਜੀ ਲੋ, ਸਾਬਣ ਲੋ, ਦਾਨੀ ਲੋ। ਉਸਤਾਦ ਜੀ, ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਸਾਈਕਲ ਤੁਹਾਨੂੰ ਬਰਦਾਸ਼ਤ ਨਹੀਂ ਕਰਦੀ, ਪਰ ਰੇਹੜੀ ਖਰੀਦ ਲੋ। ਓ ਛੋਟੀ ਰੇਹੜੀ ਦੇ ਬੱਚੇ, ਓ ਪਾਗਲ ਦੇ ਪੁੱਤਰ, ਅਸੀਂ ਜਦੋਂ ਪਟਾਕਾ ਮਾਰਿਆ ਸੱਜਣਾ ਦੇ ਬੂਹ ਅੱਗੇ ਮਾਰਿਆ। ਹਾਏ ਵੇਖ, ਸਾਡੀਆਂ ਟੱਲੀਆਂ ਮਾਰਨੀਆਂ ਵੇਖ ਤੇ ਸਾਡੇ ਸੱਜਣਾ ਦੀਆਂ ਆਉਣੀਆਂ ਵੇਖ। ਅਲਾਰਮ ਖੜਕਾਣਾ ਬੰਦ ਕਰ ਦਿਓ। ਕਿਉਂ?
ਲੱਗਦਾ ਤੁਹਾਡੇ ਸੱਜਣਾਂ ਨੂੰ ਉਹਨਾਂ ਦੇ ਬਦਮਾਸ਼ ਭਰਾਵਾਂ ਨੇ ਫਾਂਸੀ ਦੇ ਦਿੱਤੀ ਏ। ਓਏ ਫਾਂਸੀ ਦੇਣ ਵਾਲੇ ਝੂੜੇ ਦੇ ਪੁੱਤਰ, ਮੂੰਹ ਭਰਿਆ ਹੋਵੇ ਤੇ ਗੱਲ ਤਾਂ ਚੰਗੀ ਕੀਤੀ ਕਰ, ਜਿਹੜਾ ਗੱਲ ਚੰਗੀ ਕੀ ਕਰੀਏ ਬਿਲ ਤਾਂ ਨਹੀਂ ਮਾਰ ਦੇਦਾ। ਬਸ ਚੁੱਪ ਕਰ, ਆ ਵੇ ਬਸ ਬਸ, ਕੀ ਤੂੰ ਬਾਲਣ ਛੁੱਟੀ ਕਰਾ ਰਿਹਾ? ਤੇਰਾ ਲਾਇਸੈਂਸ ਕਿੱਥੇ ਆ? ਮੇਰਾ ਲਾਇਸੈਂਸ ਤੇ ਪਾਟ ਗਿਆ। ਆ ਵਾਹ, ਸੰਤਰੀ ਬਾਦਸ਼ਾਹ ਕਦੀ ਸਾਈਕਲ ਦਾ ਹੀ ਲਾਇਸੈਂਸ ਹੋਇਆ? ਆ ਮੈਨੂੰ ਤੇਰੇ ਤੋਂ ਜ਼ਿਆਦਾ ਪਤਾ ਹੈ। ਹੋਇਆ ਦੀਏ ਜੀ, ਓਏ ਸੰਤਰੀ ਬਾਦਸ਼ਾਹ ਨੂੰ ਕੋਈ ਖੁਸ਼ਬੂ ਵਾਲਾ ਟਾਈਫੂਨ ਦੇ ਹੋਏ, ਉਹ ਹੋਰ ਕੁਝ ਨਹੀਂ, ਇਹਨਾਂ ਦੀ ਵਰਦੀ ਤੋਂ ਖੁਸ਼ਬੂ ਆਵੇ। ਮੈਂ ਦੇਸੀ ਸੈਂਟ ਕਦੇ ਇਸਤੇਮਾਲ ਨਹੀਂ ਕੀਤਾ ਹੋਏ। ਓਏ ਹੋਏ ਹੋਏ, ਲੈ ਬਈ ਦੀਏ, ਆ ਪਹਿਲਾ ਸੰਤਰੀ ਵੇਖੇ ਜਿਹੜਾ ਮੇਨ ਦੇ ਘਰ ਜੰਮਿਆ। ਆ ਮੰਦੀਏ, ਕੀ ਬਕਵਾਸ ਕਰਨਾ ਵੇ? ਕੀ ਗੱਲ ਇੰਨੀ ਦੇਰ ਕਿਉਂ ਲਾਤੀ? ਨਾ ਰਹੀ ਸੀ ਤੇਰੀ ਬਕਬਕ ਕਰਨ ਦੀ ਆਦਤ ਹਾਲੀ ਨਹੀਂ ਗਈ, ਜਾ ਮੈਂ ਨਹੀਂ ਬੋਲਦੀ ਤੇਰੇ। ਓਏ ਮੇਰੇ ਨਾਲ ਰੱਸੀ ਨਾ, ਓਏ ਫੱਡ ਫੱਡਿਆ, ਓਏ ਓਏ ਸਾਈਕਲ ਫੱਡ, ਓਏ ਮੇਰੇ ਨਾਲ ਰੱਸੀ ਨਾ, ਤੂੰ ਰੁੱਸ ਜਾਨੀ ਤੇ ਮੈਨੂੰ ਐਂ ਲੱਗਦਾ ਹੈ ਵੀ ਇਹਦੀ ਬੇਬੇ ਰੁੱਸ ਗਈ ਹੈ, ਇਹਦੀ ਮਾਂ ਰੁੱਸ ਗਈ ਹੈ। ਤੁਹਾਨੂੰ ਇੱਥੇ ਹੀ ਲਾਈ ਰੱਖਣਾ। ਤੈਨੂੰ ਉਹਨੇ ਕੀ ਤਕਲੀਫ ਦਿੱਤੀ ਹੈ? ਇਸ ਤੋਂ ਵੱਡੀ ਤਕਲੀਫ ਕੀ ਹੋਣੀ ਹੈ ਕਿ ਭੈਣ ਏਡੀ ਸੋਹਣੀ ਤੇ ਜੰਮੀ ਨੇ ਤੇ ਮਿਲਣ ਕਿਸੇ ਨਹੀਂ ਦਿੰਦੇ। ਮੇਰਾ ਦਿਲ ਕਰਦਾ ਹੈ ਕਿ ਉਹਨਾਂ ਦੀਆਂ ਟਿੰਡਾ ਕਰਾ ਕੇ ਉਹਨਾਂ ਦੇ ਦਹੀਂ ਪਾ ਕੇ ਇੱਕ ਦੂਜੇ ਦੇ ਉੱਤੇ ਛੱਡ ਦਿਆਂ, ਨਾ ਪਤਾ ਲੱਗੇ ਤੇਰੇ ਭਰਾ ਲੜਨ ਦੇ, ਨਾ ਪਤਾ ਲੱਗੇ ਕਿ ਕੁੱਤੇ ਲੜਨ ਦੇ। ਆ ਦਫਾ ਕਰੋ ਉਸਤਾਦ ਜੀ, ਪੁੱਤਰੇ ਨੂੰ ਗੁਫ਼ਤਗੂ ਕਰੋ। ਅਚਪਾ ਹੁਣ ਬੋਲੋ ਕਾ ਕੰਨ ਵਿੱਚ ਹੀਰਿਆ, ਹੁਣ ਆਪਣੇ ਤੋਂ ਕਿਦੋਂ ਤੱਕ ਦੂਰ ਰੱਖੇਗਾ? ਤੂੰ ਬਦਮਾਸ਼ਾਂ ਦੀ ਭੈਣ ਹੈ, ਕਿਰੇ ਖੰਜਰ ਗੋਸ਼ਤ ਨਾ ਨਾ ਪਕਵਾ ਦੀ ਤੇ ਮੇਰੀਆਂ ਆਂਦਰਾਂ ਬਾਹਰ ਨਿਕਲੀਆਂ ਹੋਣ। ਹੌਸਲਾ ਕਰ ਮੇਰਾ ਬਚੜਾ, ਤੂੰ ਕੌਣ ਖਰਿਆ? ਚੌਧਰੀ ਸਾਹਿਬ ਅਗਲੋ ਪੈਦਲ ਹੀ ਲੱਗੇ ਹੋ, ਉਹ ਆਏ ਨੂੰ ਪਹਿਲਾਂ ਕਹੋ ਅਸਲਾਮ ਵਾਲੇਕੁਮ, ਮੈਂ ਤੁਹਾਨੂੰ ਕਹਾਂ ਵਾ ਵਾਲੇਕੁਮ ਸਲਾਮ ਤੇ ਫਿਰ ਅਰਜ਼ ਕਰਾਂ ਤੁਹਾਡੀ ਖਿਦਮਤ ਚ ਕਿ ਇਹ ਖਾਦਮ ਜਿਹੜਾ ਨੇ ਇਹਨੂੰ ਕਹਿੰਦੇ ਨੇ ਸ਼ੀਦਾ ਚਮੜੀ। ਸ਼ੀਦਾ ਚਮੜੀ ਲਸੂਣ ਦੀ ਲੇਸ ਵਾਕੂ, ਜਿਹਨੂੰ ਚੰਬੜ ਜਾਏ ਨਾ ਫਿਰ ਭਾਵੇਂ ਤੁਸੀਂ ਢੋਲ ਪੈ ਵਜਾਓ ਤੇ ਭਾਵੇਂ ਬਾਂਗਾ ਪੈ ਦਿਓ, ਇਹ ਮਗਰੋਂ ਨਹੀਂ ਲੈਂਦਾ। ਮੈਂ ਪੁੱਛਣਾ ਤੂੰ ਇੱਥੇ ਲੈ ਕੇ ਆਇਆ? ਤੇਰਾ ਵੀ ਹੱਕ ਬਣਦਾ ਸੀ ਵੀ ਬੋਲਣ ਦਾ। ਗੱਲ ਇਹ ਕਿ ਤੁਸੀਂ ਵੀ ਕਦੀ ਬੰਦੇ ਦੇ ਪੁੱਤਰਾਂ ਦਾ ਕੰਮ ਨਹੀਂ ਕੀਤਾ ਤੇ ਇਸ ਕੰਮ ਦੇ ਨੇੜੇ ਮੈਂ ਵੀ ਕਦੀ ਨਹੀਂ ਲੱਗਾ। ਕੰਨ ਟੁੱਟਾ ਤਾਂ ਹੋਣੀ, ਪਰ ਜਦ ਮਾਰ ਖਾਧਾ ਨਾ ਤੁਹਾਡੇ ਦੇ ਕੰਨ ਟੁੱਟਿਆ ਦਾ ਹੀ ਖਾਧਾ ਤੇ ਉਹ ਖਾਣ ਲਈ ਆਏ ਹੈ। ਜ਼ਿੰਦਗੀ ਦੀ ਖੈਰ ਹੋਵੇ, ਉਹ ਹੀ ਕਹਿਣਾ ਸਹੀ ਨਾ? ਇਹ ਹੋਈ ਕਹਿਣਾ ਸੀ। ਇੱਕ ਮਿੰਟ ਕਰ ਲਾ, ਕਰ ਲਾ, ਕਰ ਲਾ, ਕਰ ਲਾ। ਸੁਣ ਬੰਦਾ, ਇਹ ਮੈਨੂੰ ਲੱਗਾ ਹੀ ਬੜਾ ਲਾਲਚੀ ਤੇ ਸਾਡੇ ਬੜੇ ਕੰਮ ਕਰੇਗਾ, ਤੂੰ ਰੱਖ ਬਿਲਕੁਲ ਪੁੱਠ ਤੇ ਸਾਰੀ ਗੱਲ ਮੇਰੇ ਤੇ ਸੁਣ। ਗੱਲ ਹੋਈ ਇੱਧਰ ਆਓ, ਕੀ ਕਰਨਾ ਜੀ? ਗੁਜ਼ਰ ਗੁਜ਼ਰ ਲੱਗੇ ਹੋ, ਮਰਦਾ ਕੋ ਮੈਦਾਨ ਚ ਗੱਲ ਕਰੋ। ਉੱਥੇ ਜਿਹੜੀ ਆ ਗੱਲ ਕੀਤੀ ਤੁਹਾਡਾ ਖੁੱਲੀ ਕੀਤੀ ਕਿ ਮੈਦਾਨ ਚ ਕੀਤੀ ਕਿ ਨਹੀਂ ਕੀਤੀ? ਨਾਲੇ ਯਾਰ, ਮੈਂ ਤੁਹਾਡੇ ਕੋਲੋਂ ਕੋਈ ਰਿਸ਼ਤਾ ਮੰਗ ਉਹ ਰਿਸ਼ਤੇ ਬੜੇ ਰਿਸ਼ਤੇ ਪੁੱਤਰ ਜਿੱਥੇ ਕਹਿਣਾ ਰਿਸ਼ਤਾ ਕਰ ਦੇਵਾਂਗੇ। ਅੱਛਾ, ਤੁਸੀਂ ਸ਼ਾਦੀ ਖਾਨਾ ਆਬਾਦੀ ਦਾ ਦਫ਼ਤਰ ਵੀ ਖੋਲਿਆ ਹੋਇਆ ਤੇ ਸ਼ਾਦੀ ਦੇ ਖਾਸ ਮਰਦਾਂ ਨੂੰ ਵੀ ਲੁੱਟ ਦਿਓ, ਲੱਗੇ ਮੈਨੂੰ ਪੂਰੇ ਕੰਨ ਟੁੱਟੇ ਹੋ, ਮੇਰੇ ਮਤਲਬ ਦਿਓ, ਹੁਕਮ ਕਰੋ ਹਾਂ ਕੀ ਕੰਮ ਹੈ? ਸਾਡੇ ਪਿੰਡ ਦੀ ਇੱਕ ਕੁੜੀ ਹੈ ਤੇ ਉਹਦਾ ਨਿਕਾਹ ਅੱਜ ਤੋਂ 15 ਸਾਲ ਪਹਿਲੇ ਮੌਲਾ ਦਾਦ ਬਲ ਫਜ਼ਲ ਦਾਦ ਦੇ ਨਾਲ ਹੋਇਆ ਸੀ। ਤੇ ਫਿਰ ਤੁਹਾਨੂੰ ਵੀ ਤਕਲੀਫ ਜੋ ਹੋਇਆ ਸੀ? ਨਹੀਂ ਤਕਲੀਫ ਕੋਈ ਨਹੀਂ, ਕੱਪੜੇ ਨਾ ਖਰਾਬ ਕਰ ਦੇਣਾ ਰੋ ਪਰਾ। ਨਹੀਂ ਪਰ ਮੈਂ 15 ਰੋਣ, ਮੇਰੀ ਗੱਲ ਤਾਂ ਸੁਣ ਪੁੱਤਰਾ, ਨਾ ਉਸ ਕੁੜੀ ਦਾ ਜ਼ਰੀਨਾ। ਅੱਛਾ, ਖੁਸ਼ੀ ਦੀ ਗੱਲ ਹੈ ਵੀ ਕਿ ਉਹ ਮੌਲਾ ਦਾਦ ਨੂੰ ਪੁਛਾਉਣ ਦੀ ਵੀ ਨਹੀਂ। ਇਹ ਚ ਖੁਸ਼ੀ ਹੈ ਨੀ ਕਿਹੜੀ ਗੱਲ? ਮਤਲਬ ਕੰਮ ਤੇ ਤਾਂ ਹੀ ਹੋਣਾ ਨਾ ਤੂੰ ਬਈ, ਇਹ ਗੱਲ ਝੂਠੀ ਮੋਟੀ ਦਾ, ਪਰ ਇਸ ਲਈ ਅਸਲ ਤੇ ਪੱਕਾ ਮੌਲਾ ਦਾਦ ਬਣ ਕੇ ਮੇਰੇ ਨਾਲ ਉਹਦੇ ਘਰ ਚੱਲ ਤੇ ਹੁਣ ਜਾ ਕੇ ਤਲਾਕ ਦੇ ਦੇ। ਤੌਬਾ ਤੌਬਾ ਤੌਬਾ, ਚੌਧਰੀ ਸਾਹਿਬ ਇਹ ਤਾਂ ਨਿਰਾ ਜ਼ੁਲਮ ਹੈਗਾ ਤੇ ਵੇਖੋ ਨਾ, ਨਾਲੇ ਮੇਰੀ ਉਹਦੀ ਸ਼ਾਦੀ ਹੋਈ, ਮੈਂ ਤਲਾਕ ਉਹਨੂੰ ਕਿਸ ਤਰ੍ਹਾਂ ਦੇ ਸਕਦਾ? ਤੇ ਫਿਰ ਇੱਡੇ ਵੱਡੇ ਕੰਮ ਤੇ ਮਾਲ ਵੀ ਤੇ ਦੇ। ਅੱਛਾ ਜੀ, ਤਾਂ ਮੈਂ ਤੁਸੀਂ ਪੂਰੇ ਕੰਟਰ, ਚੰਗੀ ਗੱਲ ਹੈ। ਅੱਛਾ ਗੱਲ ਸੁਣੋ ਫਿਰ, ਕਿੱਸਾ ਹੈਗਾ ਕਿ ਇਸ ਕੰਮ ਲਈ ਮੇਰੀਆਂ ਸ਼ਰਤਾਂ ਨੇ ਦੋ। ਉਹ ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨਹੀਂ? ਪਹਿਲੀਆਂ ਦੋ ਕਰ ਲਓ। ਕਿਹੜੀ ਕਿਹੜੀ? ਲਓ ਸੁਣ ਲਓ ਫਿਰ, ਇਸ ਕੰਮ ਦਾ ਮੁਆਵਜ਼ਾ ਹੈਗਾ ਜੀ 20,000 ਰੁਪਈਆ ਤੇ 10,000 ਪੇਸ਼ਗੀ। ਮਨਜ਼ੂਰ? ਹਾਂ, ਤੇ ਦੂਸਰੀ ਗੱਲ ਵੇਖੋ ਨਾ, ਮੰਮੀ ਕੋਈ ਕੁਆਰਾ ਤੇ ਨਹੀਂ ਨਾ ਮਰਨਾ, ਮੰਮੀ ਸ਼ਾਦੀ ਕਰਨੀ ਤੇ ਉਹ ਤੁਸੀਂ ਕੰਮ ਕਰਾਦੇ ਹੀ ਹੋ ਸਾਰਿਆਂ ਦੇ, ਤੇ ਮੇਰੀ ਵੀ ਸ਼ਾਦੀ ਕਰਾ ਦੇਣਾ। ਉਹ ਸ਼ਰਤ ਹੈਗੀ ਕਿ ਸ਼ਾਦੀ ਜਿਹੜੀ ਮੇਰੀ ਹੋਣੀ ਹੈ ਨਾ, ਉਹ ਹੋਣੀ ਇਸ ਪਿੰਡ ਦੀ ਕੁੜੀ ਨਾਲ ਤੇ ਹੋਵੇਗੀ ਮੇਰੀ ਪਸੰਦ ਦੀ। ਉਹ ਯਾਰ, ਐਡੀ ਲੰਮੀ ਕਿਉਂ ਕਰਨਾ? ਉਹ ਵੀ ਸਰ ਮਨਜ਼ੂਰ? ਉਹ ਵੀ ਮਨਜ਼ੂਰ? ਇੱਕ ਗੱਲ ਹੋਰ ਹੈ,
ਜਿਹੜੀ ਪਰਾਂ ਜਾ ਕੇ ਦੋਵਾਂ ਨੇ ਗੁਫ਼ਤਗੂ ਕੀਤੀ ਨਾ, ਉਹਨੇ ਮੈਨੂੰ ਸ਼ੱਕ ਪਾ ਦਿੱਤਾ। ਤੇ ਤੂੰ ਕੀ ਬਿਲ ਬਤੌੜੇ ਇੰਜਣ ਉੱਚਾ ਹੋ ਪਿਆ ਤੱਕਣਾ, ਇਹ ਕੀ ਲੱਗਦਾ ਤੁਹਾਡਾ? ਇਹ ਪੁੱਤਰ ਮੇਰਾ ਹੈਗਾ ਜੇ ਲੱਖ ਤੇ ਜਿਗਰ ਜਿਗਰ, ਇਹ ਜਿਗਰ ਤਾਂ ਲਾਉ ਗਿਆ ਜੇ ਖਰਾਬ ਬੜਾ ਵੱਧ ਗਿਆ ਜਾਂਦਾ ਤਲਵਾਰ ਵੱਧ ਗਿਆ ਗੱਲ ਹੈਗੀ ਜੇ ਇਹਦੀ ਖਾਓ ਤਾਂ ਤੁਹਾਨੂੰ ਇਹਦੀ ਕਸਮ ਖਾਵਾਂ ਪੁੱਤਰ, ਪੁੱਤਰ ਦੀ ਕਸਮ ਖਾਣੀ ਪੁੱਤਰ, ਥੋੜਾ ਖਾਣਾ ਤੁਸੀਂ ਪੁੱਤਰ ਮੁਕਾਮ ਦੀ ਕਸਮ? ਨਾ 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 ਨਾ, ਖਾ ਇਸਦੀ ਕਸਮ। ਅੱਛਾ ਵੀ ਫਿਰ ਮੈਂ ਇਸੇ ਦੀ ਖਾਣੀ ਕੀ ਜੋ ਤੂੰ ਕਹਿਣਾ ਮੰਨਾਂਗਾ। ਤੇ ਮੁੱਕ ਗਈ ਗੱਲ, ਲਿਆਓ ਫਿਰ 10,000 ਪੇਸ਼ਗੀ ਕੱਢੋ ਫਟਾਫਟ। ਠੀਕ ਹੈ ਬੀਬੀ ਜੀ, ਚੌਧਰੀ ਅਹਿਮਦ ਇੱਕ ਬਦਮਾਸ਼ ਨੂੰ ਮੌਲਾ ਦਾਤ ਬਣਾ ਕੇ ਲਿਆ ਰਹੇ ਜੇ, ਉਹਨੇ ਆਂਦੀ ਤੁਹਾਨੂੰ ਤਲਾਕ ਦੇਣੀ ਜੇ, ਨਾਲੇ ਆਪਣੇ ਪੁੱਤਰ ਨੂੰ ਤੁਹਾਡੇ ਨਾਲ ਵਿਆਹ ਲਈ ਰਾਤ ਦਾ ਆਖਰੀ ਰੋੜਾ ਵੀ ਹਟਾ ਦਿੱਤਾ ਜੀ। ਜ਼ਰੀਨਾ ਬੇਟੇ, ਜ਼ਰੀਨਾ ਬੇਟੇ, ਉਹ ਮੈਂ ਤੇਰੇ ਲਈ ਇੱਕ ਬੜੀ ਖੁਸ਼ਖਬਰੀ ਲਿਆ ਵਾ, ਤੇਰਾ ਮੌਲਾ ਦਾਤ ਮਿਲ ਗਿਆ। ਪਰ ਪੁੱਤਰ ਇੱਕ ਬੁਰੀ ਖਬਰ ਵੀ ਹੈ, ਮੈਨੂੰ ਪਤਾ ਲੱਗਾ ਉਹਨੇ ਦੂਜੀ ਸ਼ਾਦੀ ਕੀਤੀ ਹੈ, ਉਹਦੇ 4 ਬੱਚੇ ਵੀ ਨੇ ਤੇ ਹੁਣ ਸ਼ਾਇਦ ਇਹਨੂੰ ਤਲਾਕ ਦੇਣ ਲਈ ਆ। ਹਾਂ ਪੁੱਤਰ ਤੂੰ ਬਿਲਕੁਲ ਠੀਕ ਸਮਝੀ ਹੈ, ਉਹਨੂੰ ਵੀ ਸਮਝ ਲੈਣੀ ਆ। ਕਿੱਥੇ ਦੇ? ਉਹ ਹੇਠਾਂ ਹਾਲ ਕਮਰੇ 'ਚ ਬੈਠਾ ਹੈ, ਮੇਰੇ ਨਾਲ ਚੱਲ, ਮੈਂ ਫਿਰ ਮਿਲਾ ਦਿੰਦਾ। ਮੌਲਾ ਦਾਦ, ਇਹ ਤੇਰੀ ਬੀਵੀ ਆ ਗਈ। ਹਾਂ ਬੇਟਾ, ਜੇ ਤੂੰ ਮੈਨੂੰ ਇਹਦੀ ਬੀਵੀ ਕਿਹਾ, ਨਹੀਂ ਤੇ ਮੈਂ ਤੈਨੂੰ ਤੇ ਇਹਨੂੰ। ਇਹ ਮੌਲਾ ਦਾਦ ਉਰਫ ਸ਼ੀਦਤ ਚਮੜੀ ਹਾਜ਼ਰ ਜਨਾਬ। ਅੱਛਾ ਪਾਗਲ ਦਾ ਪੁੱਤਰ ਨਹੀਂ, 15 ਸਾਲਾਂ ਪਤਾ ਲੱਗੇ ਮੈਨੂੰ ਮੇਰੀ ਕੁੜੀ ਮਿਲੀ ਹੈ ਤੇ ਮੈਂ ਤਲਾਕ ਦੇ ਕੇ ਟੁੱਟ ਜਾਵਾਂ? ਕਿਉਂ ਚਲ ਦਫਾ ਇੱਥੋਂ, ਮੈਨੂੰ ਪਤਾ ਹੈ ਜਿਸ ਲਾਲਚ ਦੀ ਵਜ੍ਹਾ ਨਾਲ ਤੁਸੀਂ ਦੇ ਚਮੜੀ ਤੋਂ ਮਾਲਾ ਦਾਤ ਬਣਿਆ, ਸਭ ਸੁਣ ਚੁੱਕੀ ਹਾਂ। ਤੋਬਾ ਪੁੱਤਰ ਤੂੰ ਗੱਲ ਸੁਣਿਆ ਕਿਸੇ ਦਾ ਖਾਦ ਜਾ ਨੀ ਸਕਦਾ, ਬਿਲ ਬਤੌੜੀ ਜੀ ਕਰਦੀ ਕੀ ਹੈ? ਦੇਖੋ ਚੁੱਕਰ ਥਾਣੇ, ਉਹ ਵੇਖਿਆ ਉਹਨੇ ਥਾਣੇ ਗਿਆ, ਥਾਣੇ ਵੇਖਣ ਗਿਆ, ਤੂੰ ਆਪਣੇ ਪੁੱਤਰ ਨਾਲ ਵਿਆਹ ਦੇ ਜਿਹੜੇ ਖਾ ਦੇ ਆਹ ਗੱਲ ਕੋਲ ਆ ਕੀ ਗੱਲ ਕੀਤੀ ਮੌਲਾ ਦਾਸ ਸਮਝ ਕੇ ਮੈਂ ਤੇਰੀ ਇੱਜ਼ਤ ਕਰਦਾ ਰਿਹਾ, ਜੇ ਤੂੰ ਮੈਨੂੰ ਕੋਈ ਬਦਮਾਸ਼ੀ ਬਦਬੂਸ਼ੀ ਦਿਖਾਏਗਾ ਮੇਰੀ ਗੱਲ ਹੋਣਾ ਤਾਂ ਮੈਂ ਆਪਣੀ ਬਰਾਦਰੀ ਬੁਲਾ ਲਿਆ ਹੋਣਾ, ਔਰ ਤੇਰੀ ਬੜੀ ਬੜੀ ਰਹਿ ਜਾਣੀ ਹੈ। ਮੇਰੀ ਬਰਾਦਰੀ ਕਿਸਾਈਆਂ ਦੀ ਹੈ ਚਾਚਾ, ਮੈਂ ਤੇਰੇ ਚਿੱਟੇ ਵਾਲਾਂ ਨਾਲ ਯਾਤਰੀ ਜਾਣਾ ਪਿਆ। ਦੱਸ ਨਾ ਚਾਚਾ, ਚੱਲ ਫੁੱਟਾ ਕਰ ਇੱਥੋਂ, ਮੈਂ ਤੇਰਾ ਜਵਾਈ 72 ਨਫੀਸ ਤੇਰੀ ਯਾਰ ਧੀ ਨੂੰ ਲੈ ਕੇ ਉੱਥੇ ਆਉਣਾ, ਜੇ ਤੇਰੀ ਧੀ ਹੋਈ ਤੇਰੇ ਕੋਲ ਆ ਜਾਏਗੀ, ਜੇ ਮੇਰੀ ਫਰਮਾ ਬਰਦਾਰ ਦੀਦੀ ਹੋਈ ਤੇ ਮੇਰੇ ਨਾਲ ਆ ਜਾਏਗੀ, ਚੱਲ ਉੱਠ ਫੁੱਟਾ। ਮੈਂ ਕਿਹਾ ਚੱਲ ਲੱਗਾ ਉਹ ਤੇ ਫੁੱਟਾ ਖਾ। ਹਾਂ ਤੇ ਹੁਣ ਦੱਸੋ ਮੇਰੇ ਮੁਤਲਕ ਤੁਹਾਡਾ ਦੋਵਾਂ ਦਾ ਕੀ ਖਿਆਲ ਹੈ? ਖਾ ਰਿਹਾ ਤੈਨੂੰ ਬੇਵਕੂ ਜੀ ਕੁੜੀਆਂ ਦਾ, ਤੂੰ ਦੱਸ ਤੂੰ ਕੀ ਚਾਹਣਾ ਹੋ ਕੇ ਬੈਠੀ ਜਾ ਰਹੀ ਹੈ, ਚੱਲ ਚੱਲ ਨਿਕਲ ਇੱਥੋਂ। ਹਾਂ ਇਹ ਨਾ ਕਹੋ ਤੇਰੀ ਤਬੀਅਤ ਠੀਕ ਨਹੀਂ, ਤੇਰੇ ਸਿਰ ਤੇ ਮੈਨੂੰ ਅੱਲਾ ਹਮੇਸ਼ਾ ਸਲਾਮਤ ਰੱਖੇ, ਇਸ ਲਈ ਕਿ ਤੇਰੀ ਤਬੀਅਤ ਖਰਾਬ ਹੈ ਤੇ ਮੈਂ ਤੈਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦਾ, ਤੇ ਮੈਂ ਤੁਹਾਨੂੰ ਕੰਮ ਦੀ ਗੱਲ ਸੁਣਾਵਾਂ। ਦੇਖ ਮੈਂ ਸ਼ੋਹਰ ਹੋਣ ਦੀ ਹਸੀਅਤ ਦੇ ਵਿੱਚ ਆਪਣੇ ਪੈਰ ਪਾਣੀ ਨਾਲ ਧੋ ਕੇ ਤੈਨੂੰ ਦੇਣਾ ਤੇ ਇਹਨੂੰ ਖੁਰਾਕ ਸਮਝ ਕੇ ਘੰਟੇ ਘੰਟੇ ਬਾਅਦ ਪੀਂਦੀ ਰਹੀ, ਇਨਸ਼ਾਅੱਲਾ ਤੇਰੀ ਤਬੀਅਤ ਬਿਲਕੁਲ ਠੀਕ ਹੋ ਜਾਏਗੀ। ਬਾਜੀ ਇਹ ਤੇ ਮੈਨੂੰ ਕੋਈ ਚਮੜੀ ਚ ਲੱਗਦਾ, ਮੇਰਾ ਖਿਆਲ ਪੁਲਿਸ ਨੂੰ ਬੁਲਾ ਲਈਏ। ਪੁਲਿਸ ਨੂੰ ਬੁਲਾ ਲਈਏ? ਤੂੰ ਕਿੱਡੀ ਬਦਤਮੀਜ਼ ਭਰੋਈਏ ਨਾ ਇਹੋ ਜਿਹੀ ਗੱਲਾਂ ਕਰੀਦੀ, ਤੇ ਨਾਲੇ ਇਸਦੀ ਜ਼ਰੂਰਤ ਹੈਗੀ ਮੇਰੇ ਹੁਕਮ ਤੋਂ ਬਗੈਰ ਇਹ ਘਰ ਦੀ ਦਲੀਲ ਸਟਾਪ ਲਵੇ, ਇਸ ਲਈ ਕਿ ਫਜ਼ਲ ਦਾਦੀ ਨੂੰ ਰਹਿਮ ਦਾਦੀ ਭਾਬੀ ਤੇ ਮੌਲਾ ਦਾਦੀ ਦੀਦੀ ਇਹ ਹੈ। ਬੇਟਾ ਜੇ ਤੂੰ ਮੇਰੇ ਮੌਲਾ ਦਾਦਾ ਨਾਲ ਨਿਕਲ, ਕਿਉਂ 440 ਬੋਲਦੇ? ਉਹ ਮੇਰਾ ਸ਼ੌਹਰ ਹੈ। ਅੱਲਾ ਕਰੇ ਤੇਰਾ ਸ਼ੌਹਰ ਹੋਵੇ, ਮੀਆਂ ਬੀਵੀ ਦੇ ਮੇਰੇ ਖੁਸ਼ੀ ਚ ਜਸ਼ਨ, ਉਹਦਾ ਇੰਤਜ਼ਾਮ ਕਰ, ਨਾ ਕੀਤਾ ਹੋਇਆ
ते तेरी मालकन गोली आ जा पकड़ो ऐसे मैंने कुछ पागल लगता है किधरे मेरी बाजी नु मार ही ना छड़े पंचा दे बरादरी दा कट करके समझ रहे हैं कि हुण कुड़ी लेके तेरे को आ जाएगा और हुण तक रो कुड़ी लेके नस गया आई नस दे बेगैरत होंदे ने आ वेखला कुड़ी भी ले आया ए कुड़ी गैरतमंद मीर खान दी धी है ते एहो जी गैरतमंदां दीयां धीयां सौरियां दे घर ही सुणना जांदियां हुंदियां ने नस के नहीं फिर हूं एक साज तीन तलाक दे के नस जाए तीन तलाक दे के नस जा तू कुड़ी का मामा लगना मैं तेरे लिए तू तो आदर हो गई सुन लो जी तू दस दिए ये वाकई तेरा ही मौला दाद चाचा ए मेरा मौला दाद नहीं लो शीदा चमड़ी से है शीदा चमड़ीस आहो चाचा ए बिच मैंने चौधरी रहमत ने चमुड़ी है चौधरी रहमत जो मौला दाद ही नहीं तो फिर तलाक का कहड़ा झगड़ा है और झगड़ा चौधरी साहब तलाक का नहीं तुम इधर आना मैं तुम दसना झगड़ा दरअसल यह है कि इसे चौधरी रहमत ने इसे थां से खलो के अपने इस जशकरे वर्गे पुत्र की कसम खा के कहा कि इस पिंड की कुड़ी जिन्हों तू पसंद करेगा ना उन्हें ना मैं तेरा निकाह पढ़ा देंगा तो हूं निकाह पढ़ाने तो मुकदा जब करना गल मेरे पुत्र की पसंद है मैं तेरे हवाले की तरह कर सकता तू मेरी पसंद तकेगा तो मैं तुम चल हो तेरे मुंडे आवे शाम तलाई
ਤੇ ਜਾਵਣ ਦੇ ਬੰਦ ਹੋਟਾਂ ਦੀਆਂ ਕੱਲੀਆਂ ਹਾਏ ਛੱਡ ਦੇਣੀਆਂ ਖਿੜ ਜਾਵਣ ਦੇ ਬੰਦ ਹੋਟਾਂ ਦੀਆਂ ਕੱਲੀਆਂ ਤਪਦੇ ਸੂਰਜ ਵਰਗੀਆਂ ਗੱਲਾਂ ਹੋਰ ਲਾਲ ਹੋ ਚੱਲੀਆਂ ਸਾਨੂੰ ਕਰ ਦੇ ਮਾਫ ਦਿਲ ਕਰ ਲਾਫ ਸਾਨੂੰ ਕਰ ਦੇ ਮਾਫ ਦਿਲ ਕਰ ਲਾਫ ਸਾਡੇ ਵਰਗਾ ਪਿਆਰ ਤੈਨੂੰ ਲੱਭਣਾ ਨਹੀਂ ਸਾਡੇ ਵਰਗਾ ਪਿਆਰ ਤੈਨੂੰ ਲੱਭਣਾ ਨਹੀਂ ਫਿਰ ਲੈ ਕੁੱਲ ਖੁਦਾਈ ਤੇਰੀ ਪੁੱਤ ਲੈ ਕਚਹਿਰੀ ਲਾਈ ਸਜਣ ਵੱਲ ਤੱਕ ਲੈਣੀ ਹੁਣ ਛੱਡ ਦੇ ਪੇਪਰ ਤੇਰੀ ਪੁੱਤ ਲੈ ਕੇ ਚੈਰੀ ਲਾਈ ਓ ਤੇਰੀ ਪੁੱਤ ਲੈ ਕੇ ਚੈਰੀ ਲਾਈ ਤੁਸੀਂ ਮੈਨੂੰ ਖੁਸ਼ ਕੀਤਾ ਮੈਂ ਤਾਂ ਵੀ ਇਨਸ਼ਾਅੱਲਾ ਖੁਸ਼ ਕਰ ਦੇਣਾ ਤੂੰ ਰੋਣੀ ਨਾ ਤੂੰ ਰੋਣੀ ਤੇ ਮੇਰੇ ਦਿਲ ਨੂੰ ਕੁਛ ਹੁੰਦਾ ਤੇ ਨਾਲੇ ਵੇਖਣਾ ਧੀਆਂ ਨੇ ਇੱਕ ਦਿਨ ਪਰਾਏ ਪੁੱਤਰਾਂ ਦੇ ਵਾਸਤੇ ਪੈਣਾ ਹੀ ਹੁੰਦਾ ਉਹ ਪਕੜੋ ਆ ਗਿਆ ਮੇਰਾ ਲੜਦੀ ਵੀ ਅਦਰਾ ਉਹ ਹੁਣ ਇਹ ਗੱਲ ਹੈ ਕਿ ਇਹਨੂੰ ਵੀ ਸਮਝਾ ਤੇ ਆਪ ਵੀ ਸਮਝ ਮੈਂ ਤਾਂ ਤੂੰ ਵੀ ਅਗਲੋਂ ਪੈਦਲ ਲੱਗਣੀ ਪਰ ਇੰਨਾ ਦੱਸ ਸਾਡਾ ਕਮਰਾ ਸਾਫ਼ ਹੋਏਗਾ ਕਿੱਥੇ ਵੇਖਣਾ ਸਹੁਰੇ ਦੇ ਸਾਹਮਣੇ ਮੈਨੂੰ ਬਦਵਾਵਾਂ ਦੇਗੀ ਮੈਂ ਮਰ ਗਿਆ ਤੇ ਤੂੰ ਬੇਵਾ ਹੋ ਜਾਏਗੀ ਖੈਰ ਇਹ ਗੱਲ ਸੁਣ ਮੈਂ ਤੇਰੇ ਸਿਰ ਦੀ ਕਸਮੀ ਮੈਂ ਇਸ਼ਤਿਹਾਰ ਪੜ੍ਹਦਾ ਸਿੱਧਾ ਤੇਰੇ ਕੋਲ ਆਇਆ ਇਸ ਲਈ ਕਿ ਮੈਂ ਤੇਰਾ ਮੌਲਾ ਦਾਦ ਹਾਂ ਜੇ ਤੂੰ ਮੇਰਾ ਮੌਲਾ ਦਾਦ ਹੁੰਦਾ ਤੇ ਇਸ਼ਤਿਹਾਰ ਪੜ੍ਹ ਕੇ ਸਿੱਧਾ ਮੇਰੇ ਘਰ ਆਉਂਦਾ ਤੂੰ ਸਿੱਧਾ ਚਮੜੀ ਸੇ ਤੂੰ ਥਾਣੇ 'ਚ ਮੇਰੇ ਪਿੱਛੇ ਲੱਗਾ ਉਹ ਆਇਆ ਤਾਂ ਮੈਂ ਸਿੱਧਾ ਆਪਣੇ ਹੀ ਘਰ ਸਾਂ ਇੱਥੇ ਪਤਾ ਲੱਗਾ ਕਿ ਤੂੰ ਥਾਣੇ ਗਈ ਹੈ ਮੈਂ ਤੇਰੇ ਮਗਰ ਥਾਣੇ ਆ ਗਿਆ ਰੱਬ ਦੀ ਸਹੁੰ ਸਿਰਫ ਤੈਨੂੰ ਤੰਗ ਕਰਨ ਲਈ ਆਪਣਾ ਨਾਂ ਬਦਲਿਆ ਨਾਂ ਕੀ ਬਦਲਿਆ ਤਕਦੀਰ ਹੀ ਬਦਲ ਗਈ ਜੇ ਤੂੰ ਚੌਧਰੀ ਰਹਿਮਤ ਕੋਲੋਂ 10,000 ਰੁਪਏ ਤੇ ਇੱਕ ਕੁੜੀ ਦੇ ਰਿਸ਼ਤੇ ਦੇ ਬਦਲੇ ਮੌਲਾ ਦਾਦ ਨਹੀਂ ਬਣਿਆ ਸੀ ਉਹ ਕਿਉਂ ਚੌਧਰੀ ਰਹਿਮਤ ਆਪਣਾ ਕੁੜੀਆਂ ਵੇਚਦਾ ਉਹ ਤਾਂ ਸਾਰਾ ਡਰਾਮਾ ਸੀ ਇਹ ਡਰਾਮਾ ਤੇਰੀ ਤੇ ਮੇਰੀ ਮੌਤ ਤੇ ਮੁੱਕੇ ਅੱਲਾ ਨਾ ਕਰੇ ਤੇ ਜੇ ਅੱਲਾ ਨੇ ਕਰਨਾ ਹੈ ਤੇ ਫਿਰ ਸਾਨੂੰ ਦੋਹਾਂ ਨੂੰ ਇਕੱਠਿਆਂ ਮਾਰਿਓ ਇਸ ਲਈ ਕਿ ਜੇ ਤੂੰ ਮਰ ਗਈ ਮੈਂ ਬੜਾ ਰੋਵਾਂ ਤੇ ਜੇ ਮੈਂ ਮਰ ਗਿਆ ਤੂੰ ਟੱਕਰਾਂ ਮਾਰ ਮਾਰ ਕੇ ਰੋਵੇਂਗੀ ਜਾਨੇ ਸੱਚ ਕਹਿੰਦੇ ਨੇ ਕੀ ਕਹਿੰਦੇ ਨੇ ਜਿਹਨਾਂ ਭੈਣਾਂ ਦੇ ਸਿਰ ਤੇ ਭਰਾ ਨਾ ਹੋਣ ਉਹਨਾਂ ਦੇ ਘਰ ਹਰ ਕੋਈ ਮੁੜ ਚੁੱਕਿਆ ਇਹੋ ਤਾਂ ਰੋਣਾ ਕਿ ਤੈਨੂੰ ਯਕੀਨ ਦਵਾਉਣ ਲਈ ਮੇਰਾ ਵੀ ਭਰਾ ਮੇਰੇ ਕੋਲ ਕੋਈ ਨਹੀਂ ਪਰ ਮੈਨੂੰ ਆਪਣੇ ਅੱਲਾ ਤੇ ਯਕੀਨ ਹੈ ਜਿਹਨੇ 15 ਵਰਿਆਂ ਬਾਅਦ ਤੈਨੂੰ ਮਿਲਾ ਦਿੱਤਾ ਉਹ ਇੱਕ ਦਿਨ ਮੇਰਾ ਵੀਰ ਵੀ ਮਿਲਾ ਹੀ ਦੇਗਾ ਬੱਲੋ ਜੀ
माफ करी यार, मैं तेरे काम च खलल पाया। मैं पूछना चाहना कि इस पिंड च किन्ने बंदे ने जिन्हां दे कन्न टुटे हुए ने? तुसी कौन हो तो किन्नू मिलना है? मैं कन्न खजूरा वा जनाब, ते टुटे हुए कन्ना च रहना वा। तू मैनू ये दस, इस पिंड दा सब तो वड्डा कन्न टुटा कौन है? लो जी मैं समझ गया जी, ओ सामने चौधरी रहमत दी हवेली है, ओ अज ओदे पुत्तर दा विआह जी, तुसी उत्थे चले जाओ, सारे इलाके दे कन्न टुटे उत्थे जमा जे। ਇਹ ਤੇ ਬਹੁਤ ਹੀ ਚੰਗਾ ਹੋਇਆ, ਸਾਰੇ ਇਲਾਕੇ ਦੇ ਕੰਨ ਟੁੱਟੇ ਇੱਕੋ ਹੀ ਥਾਂ ਤੇ ਇਕੱਠੇ ਨੇ। ਬੜੀ ਬੜੀ ਮਿਹਰਬਾਨੀ, ਤੇ ਜਿਨ੍ਹਾਂ ਦੇ ਕੰਨ ਸਲਾਮਤ ਨੇ ਉਹਨਾਂ ਦੇ ਮੈਂ ਆਪ ਤੋੜ ਦਿਆਂਗਾ। सिर जमीन वल टुट पन ये थे कोई गलदलाया सी, हाथिया ने हमला किया सी, मैं कितने आ गया। चौधरी रहमत की हवेली आ चराइदा हस्पताल है, मैं गलते नहीं पहुंचे। अब तू ठीक पहुंच गया, चौधरी रहमत की हवेली भी ये हुई है, तू बिल्कुल ठीक आ गया। मेरा नाम है चौधरी रहमत। वैसे चौधरी रहमत तू है? ਉਹ ਤੇਰੇ ਪੁੱਤਰ ਦਾ ਵਿਆਹ ਸੀ। ਓਏ ਪੁੱਤਰ ਮੇਰਾ ਤਾਂ ਵਿਆਹ ਤਾਂ ਠੀਕ ਸੀ, ਪਰ ਇੱਕ ਜ਼ਾਲਮ ਦਾ ਪੁੱਤਰ ਆ ਕੇ ਸਾਰੇ ਮੇਰੇ ਬੰਦਿਆਂ ਨੂੰ ਭੰਨ ਤੋੜ ਕੇ ਨਾ ਤੇ ਕਿਸੇ ਹਸਪਤਾਲ ਦੀ ਵਾਰ ਬਣਾ ਗਿਆ। ਪਰ ਤੂੰ ਕੌਣ ਹੈ ਪੁੱਛਣ ਵਾਲਾ? ਜਾ ਜਾ ਕੇ ਆਪਣਾ ਕੰਮ ਕਰ। ਓਏ ਤੇਰੇ ਸਿਰ ਤੇ ਵੀ ਸੱਤੇ, ਤੇਰੀ ਪਾਵੀ ਟੁੱਟੀ ਹੋਈ ਹੈ, ਫੇ ਤੂੰ ਬੋਲੀ ਜਾ ਰਿਹਾ ਹੈ, ਬੋਲੀ ਜਾ ਰਿਹਾ ਹੈ। ਪਤਾ ਹੀ ਮੈਂ ਕੌਣ ਹਾਂ? ਕੌਣ ਹੈ? ਓਏ ਸੱਤ ਜ਼ਿਲ੍ਹਿਆਂ ਚ ਮੇਰਾ ਨਾਂ ਹੈ, ਮੇਰਾ ਨਾਂ ਹੀ ਬਿੱਲਾ। ਬਿੱਲਾ ਬਿੱਲਾ ਭਗਵਾਨ, ਤੁਸੀਂ ਤਾਂ ਆਪ ਵਾਲਾ ਬੜੇ ਸੱਚ ਵਾਲੇ ਬੰਦੇ, ਬੜੇ ਨਵੀਂ ਜਮੀ ਬੈਠਾ ਪੁੱਤਰ ਜੀ, ਬੈਠਾ ਬੜੇ ਹੋਵੇ ਖੁਦਾ ਦੇ। ਓਏ ਪਰ ਇਹ ਤੇ ਦੱਸੋ ਇਹ ਕੀ ਚੱਕਰ ਏ? ਓਏ ਉਸ ਬੰਦੇ ਨੇ ਮੇਰੇ ਪੁੱਤਰ ਦੀ ਮੰਗ ਸੀ, ਤੇਰੇ ਪਿੰਡ ਦੀ ਇੱਜ਼ਤ ਸੀ, ਉਹਨੂੰ ਵਧੀਆ ਆਪਣੀ ਬੀਵੀ ਬਣਾ ਕੇ ਖੁਦਾ ਦਾ ਵਾਸਤਾ ਸਾਡੀ ਇੱਜ਼ਤ ਬਚਾਲਾ, ਨਹੀਂ ਤੇ ਮੇਰਾ ਨੂੰ ਕਾਲਾ ਹੋਵੇ। ਕੌਣ ਉਹ ਬਦਮਾਸ਼ ਜਿਹਨੇ ਤੇਰਾ ਮੂੰਹ ਕਾਲਾ ਕੀਤਾ? ਓਏ ਨਾ ਤੇਰਾ ਮੂੰਹ ਕਾਲਾ ਕਰ ਸਕਦਾ ਕੋਈ, ਨਾ ਕੋਈ ਤੇਰੀ ਇੱਜ਼ਤ ਤੇ ਹਮਲਾ ਕਰ ਸਕਦਾ ਹੈ। ਉਹ ਗਲਤ ਸਹੀ, ਮੈਂ ਕਮਜ਼ੋਰਾਂ ਲਈ ਕੁਸ਼ਤੇ ਦਾ ਕੰਮ ਕਰਨਾ ਵਾ, ਪਰ ਅੱਲਾ ਤੇਰੀ ਤਸਦੀਕ ਕਰੇ, ਉਹਦਾ ਨਾਂ ਹੀ ਸੀਤਾ ਚਮੜੀ ਸੀ। ਸੀਤਾ ਚਮੜੀਸ? ਚਮੜੀਸ? ਓਏ ਮੈਂ ਤੋਂ ਨੇ ਮਿਲ ਚੁੱਕਿਆ, ਤੇ ਸਾਰਾ ਕੰਮ ਹੋਰ ਚਿੜੀ ਨੇ ਵਖਾਇਆ, ਇੱਕ ਨਵਾਂ ਕੰਮ ਹੋਰ ਬਿਜੜੇ ਦੇ ਪੁੱਤਰ ਨੇ ਵਖਾਈ, ਮੇਰੇ ਪੁੱਤਰ ਦੀ ਮੰਗ ਨੂੰ ਬਦੋ ਬਦੋਈ ਆਪਣੀ ਬੀਵੀ ਬਣਾ ਕੇ ਝੂਠੀ ਮੂਠੀ ਦੀ ਸੇਜ ਲਾ ਕੇ ਤੇ ਸੁਹਾਗਾ ਬਣਾ। ਬੰਦਾ ਕੇ ਬੰਦਾ ਅੱਜ ਕਹਿੰਦੀ ਗੰਗਾ ਚੰਗੀਆਂ ਬੁੜੀਆਂ ਇਹੋ ਜਿਹੇ ਮੌਕੇ ਤੇ ਬੋਲਦੀਆਂ ਨਹੀਂ ਆਉਂਦੀਆਂ। ਉਹ ਸਾਡੀ ਅੱਖਾਂ ਤੇ ਬੰਦ ਕਰ ਦਿੱਤੀਆਂ ਨੀ, ਹੁਣ ਆਪਣੀਆਂ ਅੱਖਾਂ ਨਾਲ ਵੇਖ, ਉਹ ਦਿਨ ਦਿਹਾੜੇ ਝੂਠੀ ਸੇਜ ਲਾਈ ਬੈਠਾ ਈ। ਓਏ ਬਦ ਸ਼ਕਲਿਆ, ਤੂੰ ਇੱਥੇ ਵੀ ਪਹੁੰਚ ਗਿਆ? ਆਹ ਬੇਵਕੂਫਾ ਨੇ ਲੈ ਕੇ ਅੱਗ ਦੀਆਂ ਕੁਦਿਆ, ਇਹ ਭੈਣ ਦੇ ਸ਼ੌਹਰ ਨੂੰ ਪਰਚਕ ਲਈ ਕਹੀਦਾ, ਇਹ ਬੁਰਾ ਬਣਾਏਗੀ। ਸ਼ੌਹਰ ਤੂੰ? ਓਏ ਤੂੰ ਕਿੱਥੋਂ ਦਾ ਸ਼ੌਹਰ ਬਣ ਗਿਆ ਬਦੋ ਬਦੀ? ਨਾ ਕੁੜੀ ਰਾਜ਼ੀ, ਨਾ ਕੁੜੀ ਵਾਲੇ ਰਾਜ਼ੀ। ਉਹ ਬਦ ਖਬਰਿਆ, ਗੱਲ ਕੁੜੀ ਮੁੰਡੇ ਦੀ ਨਹੀਂ, ਮੀਆਂ ਬੀਬੀ ਦੀ ਹੈ। ਮੀਆਂ ਬੀਬੀ ਰਾਜ਼ੀ ਤੇ ਕੀ ਕਰੇਗਾ ਕਾਜ਼ੀ? ਕਿਉਂ ਬੇਗਮ ਸਾਹਿਬਾ ਦਾ ਪ੍ਰਸ਼ਨ? ਓਹੋ ਬਤਮੀਜ਼ੇ, ਮਜਾ ਜੀ ਖੁਦਾ ਨਾਲ ਇਹੋ ਜਿਹੀ ਜ਼ਬਾਨ ਇਸਤੇਮਾਲ ਨਹੀਂ ਕਰੀ ਜੀ। ਕਿਉਂ ਭਾਜੀ, ਦੱਸੋ ਚਾਚਾ ਜੀ, ਅਵਲ ਤਾਂ ਇਹੋ ਜਿਹੇ ਮੌਕੇ ਤੇ ਆਉਣਾ ਨਹੀਂ ਚਾਹੀਦਾ ਜੀ, ਆ ਜਾਓ ਤੇ ਇਹਨੂੰ ਕੋਈ ਮੱਤ ਨਾ ਦਿਓ। ਓਏ ਮੱਤ ਤੇ ਮੈਂ ਤੈਨੂੰ ਇਹੋ ਜਿਹੀ ਦਿਆਂਗਾ ਕਿ ਅੱਗੋਂ ਤੋਂ ਤੂੰ ਕਿਸੇ ਦਾ ਬਦੋ ਬਦੀ ਖਾਵਨ ਨਹੀਂ ਬਣੇਗਾ। ਓਏ ਬਦੋ ਬਦੀ,
अब बदो पदी नहीं रेडीमेड अनपढ़ा बनिया बनाया तू मेरे नाम निकाह करता लिया है क्यों भाजी शीता चमड़ी से प्रियन भी चमड़ा हो गया मेलिया मेली पर लात दे दुश्मन मेरा होए ते गोलियों नू तू मारे ये मेरे सत्ता पुश्ता दी तो ही ने दी मरम पटी करवा के दी गोली कटवा के नू सेहत मत बना के नू ये पैरा ते खिला के चले आ बिल्कुल चलो ये तो मैं तेरी नजरान बर्बाद कर दिया तू क्या पता तो हाय हाय नाम कुछ नहीं बनना पुत्र दे सिर ते नाख लो जाके शीदे दी जिंदगी ले काला बकरा सदका दे जे ओ ना बचा ते इने खिच मैं बतू ना जाई तेने मन बात ओ घबराना पुत्र अल्लाह वाल ध्यान रख मैं शीदे जाना अल्लाह कर गए जा जा दी हिफाजत मैं कर रहा मैंने जान दे मैं बुखार हो चले हाली तेन मिर्गी पैनी है बच सकिया बच गया शीदा चमड़ी बच गया और मेरे पुत्र छड़ दे दाल मा बच गई बदमाश हां ते ना कसाई ए भी लगा फड़ लो सीधा किथे ओदी इलाज जेरे मेरा मतलब है सीधा जेरे इलाज अंदर संतरी और फौन अस्पताल ले चलो तू चार के महीने तो पता लिया कि मेरी बीवी का खैरियत ना और यार तेरी बीवी के अजाब है रोज तेरे लिए एक नवी मुसीबत बन के आती है और मुसीबत अपने आप ली मैं आप बना ले थाने विच मैं अपना नाम मौला दास दसन की बजाय शीता चमड़ी कर दिता यह अंदाजा लाने लिये कि सरीना के दिल में अजे मैं ही वसना कि इन्ने अरसे च कोई तो फिर तू की महसूस किया महसूस तो यो किया कि अजे तक उसके दिल च मौला दास ही वसता है पर मैं यकीन किस तरह दवा कि मैं मौला दाद हाँ तो मेरी गलती यकीन ही नहीं करता ये कड़ी मुश्किल गल है कसम खा लेनी सी और तू एक कसम कहना मैं खबरें की जतन किए ने उतो एक जुलम मेरे हथों होर हो गया गया सर जरीना के दुश्मनों को फैंटी ला ले तो बाबे पुत्र मेरे सौदेबाजी शुरू कर बैठे मैं सोचा चलो आसा बखेड़ा ही रहेगा मेरी तकदीर भैड़ी उत्थे किधरे जरीना का नौकर खलोता से सारी गुफ्तगू सुनता से उस बाधे पुत्र ने जाके सारी गुफ्तगू जरीना दसती तो हूँ मेरी किसी कसम का यकीन और यार कमाल है और लोग कसमां खा के लोगों की हथिया भी आके लिया आते हैं कि तू कसम खा के अपनी बुढ़ी नहीं लिया सकिया और रोना तो इस गल है कि सबूत को नहीं इसे हथों का मेरा अजे तक शनाख्ती कार्ड नहीं बन सकिया वह कहने तू शीदा चमड़ी से मैं कहना मैं मौला दाद हाँ वह कहने सबूत दे ना ही मेरे को मेरा बड़ा भरा बहन दाद है ना ही मैं अपनी माँ का पता है मेरी मां मेरे गोल सीना भी सबूत दवा की कोई लड़ नहीं सी सारे काम ही समझ आने से डॉक्टर जी डॉक्टर जी देखो ए मेरा मौला दादी रहम दाद रहमदाद मौला दादे व्याह च इना नचया कि पैर ने सट ला गए इन्हें दवाई ला दो उन्होंने अच्छा बीबी मैं दवाई ला देना बेफिक्र हो ठीक हो जाएगा ठीक हो जाएगा बिल्कुल बेफिक्र हो ठीक हो जाएगा मेहरबानी ठीक हो जाए मेरा पुत्र है ना
ठीक हो गया ना जी डॉक्टर जी, तो फिर है ना अपने भरा फिर फेरे बनेगा, फिर नचेगा जी, बड़ा नचेगा, मेरा रहम दान मेरे मोला दाते व्याज फिर नचे। डॉक्टर साहब माई दी कुछ समझ नहीं लगी, दो बच्चे रहमदाद ते मौलादाद माई। भाई मैं तुम समझाने सन पैण का वाक्य है, जंग दे चारी दो बच्चे बिछड़ गए, उदों दी बेचारी नफसियाती तौर पर बस परेशान हो गए, साढ़े हस्पताल चाहिए हुई। जंग डॉक्टर साहब बहुत ही बुरी चीज़ होती है जी, चाहे मुल्क की हो चाहे कार चाहे कार, इंशाल्लाह ठीक हो जाएगा। वाह वाह सोनिए, करेले गोश्त खा के इस तरह लगा कि जिस तरह मैं तेरे को रोटी नहीं खान रहा बल्कि किसी बाई दे कोठे से रोटी खान रहा। फिर बकवास शुरू कर दी आशिका दिया मुलाकाता वक्त सानू पा देता। जैन का पुत्र किधर आ गया? वीरा तू अच्छा उस्ताद जी रब तुहानू जनन च मकाम दे आमी। सुनिए कौन है? मेरी सहेली है वीरा। अच्छा अच्छा ये तेरी वो सहेली है, बैठो थोड़ा थोड़ा बैठो तो शरीर रखो। बस बस शुक्रिया है मैंने शुक्रिया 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 शरीर रखा। ये की भी कहती कहती भी शुक्रिया। अच्छा अच्छा शुक्रिया, तू चल अंदरों को रोटी छोटी लिया, चल फटाफट चल पिछाना देख मुड़ के बिट बिट भी नहीं है, चल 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 आओ जी आओ तो शरीफ रखो, मैं किस बैठो क्यों खलोते थक जाओ। बड़ी मेहरबानी तुम्हारी मेरे सरताज है, देखो खुदा वास्ते मेरे नेड़े ना लगना। क्यों नहीं तो मैं तुम चीर फाड़ के सुपड़े पा देंगी। मैं चीर फाड़ नहीं, नहीं मेरा मतलब है कि मैं जिंदगी पहली बार तुम्हारे वर्गा शी वर्गा जवान देखे। खुदा के वास्ते जी मैंने इस स्थिति में मैं बड़ी मजबूर हूं, मैं मजबूर है तो मैं मजबूर हूं बहुत ज्यादा मजबूर हूं, क्योंकि मैं तिना भैन की कला बरा वा, तुम तो जानते हो कि इस किस्म की हरकत मेरे बड़े में नंबर कला था मेरे पास मेरे कमीनी है पलवी तुम मैं पछाने नहीं, मेरा नाम नीप है, मैं मौलादा का दोस्त हाँ। आहो मौलादा जिन्हें लोग सीधा चुमरीस कहने वो मैं तो एक नहीं पागल समझती से, पर यह पिंड पिंड पागला गलत है। पैसा पिंड चौक दोस्त लगा से अज तरह ऐसी दोस्ती दी अज की तैती तो दुश्मन बन के सामने आ ते समझ लै के इस पिंड चौक का मैदान मैं उस मनोज कुड़ी अपनी नूह कदी नहीं बनावांगा।
ਇਸ ਲਈ ਕਿ ਉਹਦੇ ਚੱਕਰ ਵਿੱਚ ਦੋ ਖਾਨਦਾਨ ਬਰਬਾਦ ਹੋ ਚੁੱਕੇ ਨੇ ਤੇ ਨਾਲੇ ਬਚਵਿਆ ਸਾਨੂੰ ਤੇ ਉਹਦੀ ਜ਼ਮੀਰ ਦਾ ਲਾਲਚ ਹੈ। ਜਾ ਮੁੰਡਿਆ ਤੂੰ ਆਪਣੀ ਸਿੱਧ ਪਿਆ ਰਹਿ। ਸਮਝਦਾਰ ਲੱਗਿਆ ਚੌ ਤੇਰੀ ਖਾਧੀ ਰੋਟੀ ਰਿੜਕ ਰਹੀ। ਸੱਤ ਦਿਨ ਲੰਘ ਜਾਣ ਉਸੇ ਦਿਨ ਉਸ ਕੁੜੀ ਨੂੰ ਤੇਰੇ ਪੁੱਤਰ ਦੇ ਮੋਢਿਆਂ ਤੇ ਰੱਖ ਕੇ ਲੈ ਆਵਾਂਗਾ। ਹੁਣ ਮੇਰੇ ਪੁੱਤਰ ਨੂੰ ਤੇਰੀ ਕੋਈ ਦੁਸ਼ਮਣੀ ਨਹੀਂ ਰਹੀ, ਇਸ ਲਈ ਕਿ ਉਸ ਕੁੜੀ ਦੇ ਮੋਢਿਆਂ ਤੇ ਤੇਰਾ ਕੋਈ ਦੁਸ਼ਮਣ ਬਾਕੀ ਨਹੀਂ ਰਿਹਾ। ਉਹਦੇ ਵਿੱਚ ਖੁਸ਼ਬੂ ਨਹੀਂ ਆਉਂਦੀ ਤੇ ਜੇ ਸ਼ਿੱਦਤ ਰਮਦਾਰ ਮੇਰੇ ਸਾਹਮਣੇ ਨਾ ਹੈ ਮੈਂ ਇਲਾਕੇ ਦੇ ਥਾਣੇਦਾਰ ਨੂੰ ਦੱਸ ਕੇ ਉਸ ਕੀ ਗੱਲ ਜੀ। ਤੁਹਾਨੂੰ ਤੇ ਪਤਾ ਹੀ ਹੈ, ਅੱਲਾ ਬਖਸ਼ੇ ਤੁਹਾਡੇ ਪਿਓ ਨੂੰ, ਉਹਨੇ ਮੇਰੇ ਧੀ ਨੂੰ ਆਪਣੀ ਧੀ ਕੇ ਆਇਆ ਸੀ ਤੇ ਉਹਦਾ ਜਹੇਜ ਵੀ ਉਹਨਾਂ ਨੇ ਬਣਵਾ ਕੇ ਦਿੱਤਾ। ਤੇ ਫੇਰ ਉਹਨੇ ਚੁੱਕ ਲਿਆ ਇਹ। ਤੂੰ ਹਰ ਵੇਲੇ ਮਜ਼ਾਕ ਕਰਨੀ, ਕੱਲ ਮੇਰੀ ਧੀ ਦਾ ਵਿਆਹ ਹੈ, ਜੇ ਤੁਸੀਂ ਮੇਰੀ ਖੁਸ਼ੀ ਵਿੱਚ ਸ਼ਰੀਕ ਹੋ ਜਾਓ ਤੇ ਮੇਰੀ ਖੁਸ਼ੀ ਨੂੰ ਚਾਰ ਚੰਨ ਲੱਗ ਜਾ। ਮੈਂ ਜ਼ਰੂਰ ਆਵਾਂਗੀ ਤੇ ਤੇਰੀ ਧੀ ਦੀ ਖੁਸ਼ੀਆਂ 'ਚ ਇਹੋ ਜਿਹਾ ਭੰਗੜਾ ਪਾਵਾਂਗੇ ਕਿ ਤੈਨੂੰ ਲੱਗੇਗਾ ਚੌਧਰੀ ਅਮੀਰ ਖਾਨ ਸਿਰ ਤੇ ਖਲੋਤਾ ਹੈ। ਮੁਬਾਰਕ ਹੋਵੇ।
ਮੈਨੂੰ ਆਪਣਾ ਮੌਲਾ ਦਾਤ ਮੰਨ ਲੈ ਮੌਲਾਦਾਦ ਮੇਰਾ ਖਾਨ ਮੇਰੇ ਨਾਲ ਫਸੀ ਮੈਂ ਕੋਈ ਮੁਸੀਬਤ ਆ ਕਾਸ਼ ਮੇਰਾ ਕੋਈ ਭਰਾ ਹੁੰਦਾ ਭਾਵੇਂ ਬਿੱਲਾ ਬਦਮਾਸ਼ ਹੁੰਦਾ ਇਹ ਗੱਲ ਤੇ ਫਿਰ ਮੈਂ ਬਿੱਲੇ ਬਦਮਾਸ਼ ਨੂੰ ਤੇਰਾ ਭਰਾ ਬਣਾ ਕੇ ਤੇਰੇ ਮੋਢੇ ਨਾਲ ਲਿਆ ਖਿਲਾਰਨਾ ਤੇ ਜੇ ਮੈਂ ਫਿਰ ਵੀ ਉਹਨੂੰ ਭੰਨ ਪੜਾ ਕੇ ਗੋਡੇ ਤੋੜ ਕੇ ਸੁੱਟ ਦਿਆ ਫਿਰ ਤਾਂ ਤੂੰ ਮੈਨੂੰ ਮੰਨ ਲੈਂਗੀ ਆਪਣਾ ਮੌਲਾਦਾਦ ਸ਼ੀਦਾ ਚਮੜੀਸ ਜਿੰਨੇ ਤੈਨੂੰ ਨਹੀਂ ਛੱਡਦਾ ਓਏ ਪਤ ਚੱਕ ਲਿਆ ਦੋ ਦਿਨ ਹੋਰ ਹਸਪਤਾਲ ਚ ਰਹਿ ਕੇ ਕੁਝ ਖਿਚੜੀ ਖਾ ਲੈਣੀ ਸੀ ਬੜਾ ਸ਼ੋਕ ਹੈ ਤੈਨੂੰ ਅਗਲਾ ਜਾ ਵੇਖਣ ਦਾ ਤੇਰੀ ਜ਼ਮਾਨਤ ਇਸ ਲਈ ਕਰਾਈ ਹੈ ਬਦਖਬਰਿਆ ਕਿ ਅਗਲੇ ਜੁਮੇ ਜ਼ਰੀਨਾ ਦੀ ਮੈਂ ਜੰਝ ਲੈ ਕੇ ਆ ਰਿਹਾ ਤੇ ਤੂੰ ਜਾ ਕੇ ਉਹਦਾ ਭਰਾ ਬਣ ਜਾ ਮੈਨੂੰ ਸਮਝਾ ਦੇ ਹਵਲਦਾਰਾ ਮੈਨੂੰ ਕਿਸੇ ਦਾ ਭਰਾ ਨਾ ਬਣਾਵੇ ਕਿਸੇ ਦਾ ਭਰਾ ਬਣਨਾ ਮੇਰੇ ਲਈ ਬਹੁਤ ਵੱਡੀ ਗੱਲ ਹੈ ਤੇ ਫਿਰ ਤੂੰ ਉਹਦਾ ਦੋ ਵਾਰੀ ਭਰਾ ਬਣ ਜਾ ਮੈਂ ਥਾਣੇ ਚ ਤੇਰੇ ਤੇ ਹੱਥ ਨਹੀਂ ਚੁੱਕਾਂਗਾ ਪਰ ਦਿਨ ਗਿਣਦਾ ਰਹੀ ਅੱਜ ਤੋਂ ਸੱਤ ਦਿਨ ਬਾਅਦ ਮੈਂ ਜੰਜ ਲੈ ਕੇ ਆ ਜਾਂਗਾ ਤੇ ਇਸ ਚਪੇੜ ਦਾ ਹਿਸਾਬ ਵੀ ਤੇਰੀ ਭੈਣ ਦੇ ਭੂਵੇ ਤੇ ਹੋਏਗਾ ਓਏ ਇੰਨੀ ਲੰਮੀ ਤਾਰੀਖ ਮੈਂ ਕਦੇ ਨਹੀਂ ਦਿੱਤੀ ਅੱਜ ਥਾਣੇ ਵਿੱਚ 302 ਲਵਾਵਾਂਗਾ ਬੱਕ ਨਾ ਆਏ ਛੱਡੋ ਇਹਨੂੰ ਬੋਲਦਾ ਓਏ ਬਦਮਾਸ਼ਾ ਇਸੇ ਭੈਣ ਸਾਫੀ ਨੇ ਤੇ ਮੈਨੂੰ ਗੁੰਡਾ ਬਣਾ ਦਿੱਤਾ ਹੈ ਸਾਹਿਬ ਜੀ ਬਦਮਾਸ਼ੀ ਨੂੰ ਰੋਕਾਂ ਤੇ ਬਸਤਾ ਵੇਚ ਕਰ ਦਿੰਦੇ ਹੋ ਗੈਰਤ ਲਈ ਸਿਰ ਚੁੱਕਾਂ ਤੇ ਗੁੰਡਾ ਬਣਾ ਦਿੰਦੇ ਹੋ ਤੁਸੀਂ ਚਾਹੁੰਦੇ ਕੀ ਹੋ ਤੁਸੀਂ ਚਾਹੁੰਦੇ ਹੋ ਮੈਂ ਉਸ ਬੇਬਸ ਕੁੜੀ ਨੂੰ ਇਸ ਬਦਮਾਸ਼ ਦੇ ਵਸ ਕਰ ਦਿਆਂ ਮੈਂ ਤੇ ਸੋਚ ਰਿਹਾ ਬਦਮਾਸ਼ਾ ਕਿ ਜ਼ਰੀ ਉਸ ਗੈਰਤਮੰਦ ਪਿਉਰੀ ਧੀ ਜਿਹਨੂੰ ਇੱਕ ਵਾਰੀ ਧੀ ਦਾ ਤਾਨਾ ਮਿਲਿਆ ਸੀ ਤੇ ਗੈਰਤ ਨੇ ਉਹਨੂੰ ਦੂਜਾ ਸਾਂਭ ਸਿਖਾ ਦਿੱਤਾ ਤੁਸੀਂ ਕੀ ਸੋਚ ਕੇ ਉਸ ਸ਼ਰੀਫਜ਼ਾਦੀ ਦੇ ਪਿੱਛੇ ਪੈ ਰਹੇ ਹੋ ਜਿਹੜੀ ਆਪਣੇ ਗੁਆਚੇ ਹੋਏ ਖਾਮਦ ਨੂੰ 15 ਸਾਲ ਤੋਂ ਇੰਤਜ਼ਾਰ ਕਰ ਰਹੀ ਹੈ ਮੈਂ ਵੀ 15 ਸਾਲਾਂ ਤੋਂ ਕਿਸੇ ਗੁਆਚੇ ਹੋਏ ਨੂੰ ਲੱਭਦਾ ਲੱਭਦਾ ਬਦਮਾਸ਼ ਬਣ ਗਿਆ ਸਾਹਿਬ ਜੀ ਕੀ ਨਾਂ ਉਹਦੇ ਖਾਮਦ ਦਾ ਮਾਰਾ ਦਾ ਫਜ਼ਲ ਦਾ ਤੇ ਗੁਆਚੇ ਹੋਏ ਉਸ ਪੁੱਤਰ ਨੂੰ ਚੌਧਰੀ ਅਮੀਰ ਖਾਨ ਲੱਭਦਾ ਲੱਭਦਾ ਕਵਰ ਚਾਟੀ ਗਏ ਤੁਸੀਂ ਉਸ ਸ਼ਰੀਫਜ਼ਾਦੀ ਦੇ ਬੂਹੇ ਤੇ ਬਾਰ ਬਾਰ ਜੱਜਾ ਲੈ ਕੇ ਜਾਣੀਏ ਛੱਡ ਦਿਓ ਬਦਮਾਸ਼ੋ ਇਹ ਨਾ ਹੋਏ ਕਿ ਗੈਰਤਮੰਦ ਪਿਓ ਵਾਂਗੂ ਉਹ ਵੀ ਮਰ ਜਾਏ ਉਹ ਨਹੀਂ ਮਰ ਸਕਦੀ ਸਾਹਿਬ ਜੀ ਉਹ ਤੇ ਮੇਰੀ ਇਹਨੂੰ ਕੁਝ ਨਾ ਕਹੋ ਸਾਹਿਬ ਜੀ ਇਹ ਉਹ ਬੇਗੈਰਤ ਭਰਾ ਹੈ ਜਿਹਨੂੰ ਭਰਾ ਕਹਿੰਦੇ ਹੋਏ ਸਗੀਆਂ ਭੈਣਾਂ ਵੀ ਬੇਇੱਜ਼ਤੀ ਮਹਿਸੂਸ ਕਰਦੀਆਂ ਨੇ ਇਹੋ ਜਿਹੇ ਬਦਮਾਸ਼ਾਂ ਨਾਲੋਂ ਤੇ ਬੂਹੇ ਤੇ ਬੈਠਾ ਹੋਇਆ ਕੁੱਤਾ ਚੰਗਾ ਹੁੰਦਾ ਹੈ ਤੂੰ ਬਹੁਤ
बोलता बोलता चुप क्यों कर गए? और तरीकी लगती है वो मेरी की लगती है वो तो मैंने तेरे सामने कुत्ता कह गई सी ते कुत्ता के नहीं वफादार हो कुत्ता ही रहना कुत्ता ही रहना कुत्ता ही रहना यकीन सी कि तेरे ते शीदे विचों कोई ना कोई जरूर आएगा मेरी दहलीज दे अंदर तू जा कदम न रखी वे नहीं ते गोली मार जानी जिन्नी छेती हो सके मेरे बंद कर ले रे बेगैरत बदमाशा ते जे जिंदगी जाना है ते मैनू नशे नाल व्यान दे लिते हुए पैसे चौधरी रहमत वापस कर दे मैं कहनी रुक जा नहीं तो गोली मार देंगी अखीर बदमाश है ना बगैर काला काम किया है तुसी होर का नहीं की सकते हो ਅਸੀਂ ਇਹਦੇ ਨਾਲ ਕੋਈ ਕਲਾਮ ਨਹੀਂ ਕਰਨਾ ਅਰੇ ਸੱਜਣਾ ਨੂੰ ਘਰ ਚ ਬੁਲਾ ਕੇ ਆਪਣੇ ਭਰਾਵਾਂ ਦੇ ਹੱਥੋਂ ਕੁਟਵਾਉਂਦੀ ਹੈ ਵੀ ਅੰਜ ਕਿਉਂ ਨਹੀਂ ਕਹਿੰਦਾ ਹੀਰੀਆ ਕਿ ਤੂੰ ਆਪ ਬੁੱਝਦੀ ਲੈ ਤੇਰੇ ਜਨ ਹੌਸਲੇ ਹੀ ਨਹੀਂ ਹੈਗਾ ਮੇਰੇ ਭਰਾਵਾਂ ਨਾਲ ਗੱਲ ਕਰ ਸਕੇ ਖਮੋਸ਼ ਬੇਵਕੂਫ ਓਏ ਮੈਂ ਚਾਹਾਂ ਤੇ ਤੇਰੇ ਭਰਾਵਾਂ ਦੀ ਰੋਟੀ ਕੋਟੀ ਕਰਕੇ ਕੁੱਤਿਆਂ ਨੂੰ ਪਾ ਦੇ ਪਰ ਮੈਂ ਕਾਨੂੰਨ ਨੂੰ ਹੱਥ ਚ ਨਹੀਂ ਲੈਣਾ ਚਾਹੁੰਦਾ ਇਸ ਲਈ के मेरे सज्जे हाथ च साइकिल है वे बोंगिया ना मार मनु पता है तू कुछ नहीं कर सकदा ले भाई सोनिए मैं तेरी बा अपनी बा नाल टंग के तैनू सरेआम नीलाम करना उस्ताद जी नहीं नहीं सरेआम ऐलान करना कि तू पसंद है तू मेरा प्यो पहले डांगा मार मार के ऐसी खत्म कर दो तू एक तो मार मारा चौधरी जी इनू जिन्ना मारोगे ओनी ताड़ी बदनामी वधे मेरी मनो ते छेती नाल इहदा ब्याह कर दिओ किधरे तू ठीक है ना बशीरिया गल आ जाए इंडिया का भावी फटी देने आ गया वो गाड़ा आ गया गाड़ा ही आ गया ओए ओए पाजी पाजी की कहना पाजी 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 बिला बदमाश हस्पताल ठीक होके आ गए तो तू क्यों मरता जाना मेरे जाने ना जाने जा दाड़ी बना के आके मेरे सिर ते सेरा मेरा वीर ही बनेगा जे मेरा वीर नहीं है तो फिर बगैर सिरे ही जान चलेगी हट जा परा तू क्यों भाई शुरू हो जाओ गाना पर सुन लो गाना जेड़ा गाना जे वीर मेरा घोड़ी जड़िया हाय सदके जावा कैसा रब खैर करे शीदा चमड़ेस अपनी जंज लिया तो बाज नहीं आया ते बिल्ला बदमाश हवेली की छत ते खलो के उदी रात तक रे मैं थाने च तेरे ते हाथ नहीं चुकांगा पर दिन गिनता रही आज तो सात दिन बाद मैं जंज लेके आ जाऊंगा त्या
ਬਸ ਚਪੇੜ ਦਾ ਹਿਸਾਬ ਵੀ ਤੇਰੀ ਭੈਣ ਦੇ ਪੂਰੇ ਥੋੜੇ। ਤੈਨੂੰ ਕੌਣ ਸਮਝਾਏ ਸੀਧੀਆਂ, ਤੈਨੂੰ ਕੌਣ ਸਮਝਾਏ ਜ਼ਰੀ ਲਈ ਤੂੰ ਤੇ ਕੀ ਸਾਰਾ ਜੱਗ ਵੀ ਸੇਰੇ ਬਣ ਕੇ ਆ ਜਾਏ ਤੇ ਮੈਂ ਸਾਰਾ ਜੱਗ ਹੀ ਮਾਰ ਦਿਆਂ। ਇਸ ਭੈਣ ਲਈ ਤੇ ਸਿਰਫ ਹੋਈ ਸੇਰੇ ਬਣ ਸਕਦਾ ਜਿਹਨੇ 7 ਸਾਲ ਦੀ ਉਮਰ ਚ ਸੇਰੇ ਬੰਨੇ ਸੀ। ਓਏ ਸਾਡਾ ਮੌਲਾ ਦਾ ਤੇ ਸੋਹਣਾ ਹੀ ਬੜਾ ਪੁੱਤਰਾ, ਮੇਰੇ ਪੁੱਤ ਨੂੰ ਨਜ਼ਰ ਨਾ ਲਾ ਦੇਣਾ। ਸਾਡੀਆਂ ਨਜ਼ਰਾਂ ਤੇ ਆਪਣੀ ਨੂੰਹ ਦਾ ਰਾਹ ਤੱਕ ਰਹੀਆਂ ਨੇ ਮੌਲਾ ਦਾ ਦੀ ਮਾਂ। ਅਸੀਂ ਤੇਰੀ ਖੁਸ਼ੀ ਤੇ ਇਸ ਖੁਸ਼ੀ ਦਾ ਐਲਾਨ ਕਰ ਦਿਓ ਤਾਂ ਕਿ ਪਤਾ ਲੱਗ ਜਾਏ ਕਿ ਮੇਰੇ ਮੌਲਾ ਦਾਦੀ ਜੰਜ ਚੜਨ ਲੱਗੀ। ਉਹ ਨਿਕਾਹ ਤੇ ਹੋ ਲੈਣ ਦੇ ਯਾਰ, ਕਰ ਦਿਆਂਗਾ।
ਅਸੀਂ ਤੇਰੀ ਹਰ ਖਾਹਿਸ਼ ਤੇ ਹਰ ਖੁਸ਼ੀ ਪੂਰੀ ਕਰਤੀ ਹੈ ਯਾਰ, ਇਹ ਖਾਹਿਸ਼ ਤੂੰ ਹੀ ਸਾਡੀ ਪੂਰੀ ਕਰ ਦੇ ਤੇ ਆਪਣੀ ਮੌਤ ਦਾ ਮੂੰਹ ਸਾਡੇ ਹੱਲ ਕਰ ਦੇ ਯਾਰ। ਜਿਉਣ ਦੀ ਆਸ ਹੁੰਦੀ ਮੇਰੇ ਯਾਰ, ਤੇ ਤੈਨੂੰ ਇਹ ਤਕਲੀਫ ਮੈਂ ਕਦੀ ਨਾ ਦਿੰਦਾ। ਪੁੱਤਰ ਰਹਿਮਦਾਸ, ਅੱਜ ਤੋਂ ਬਾਅਦ ਮੌਲਾ ਦਾਸ ਨੂੰ ਪਿਓ ਦਾ ਅਹਿਸਾਸ ਨਾ ਹੋਣ ਦੇਈ, ਤੇ ਜਦੋਂ ਮੌਲਾ ਦਾਸ ਜਵਾਨ ਹੋ ਜਾਏ ਇਹਦੀ ਜੰਝ ਜ਼ਰੂਰ ਚਾੜੀ ਪੁੱਤਰਾ। ਜਦੋਂ ਤੱਕ ਆਪਣੀ ਪਰਜਾਈ ਨੂੰ ਘਰ ਨਾ ਲੈ ਆਵੀ, ਆਪਣੇ ਸਿਰ ਤੇ ਸਿਰੇ ਨਾ ਬੰਨੀ ਪੁੱਤਰਾ। ਅੱਬਾ, ਇਹੋ ਜਿਹੀਆਂ ਗੱਲਾਂ ਨਾ ਕਰ, ਰੱਬ ਨੇ ਚਾਹਿਆ ਤੇ ਦੋਵੇਂ ਮਿਲ ਕੇ ਮੌਲਾ ਦਾਸ ਦੀ ਜੰਗ ਚੜਾਵਾਂਗੇ। ਬਦ ਖਬਰਿਆ, ਇਹ ਤਾਂ ਮੈਂ ਸਮਝ ਗਿਆ ਕਿ ਤੂੰ ਮੇਰੇ ਵਿਆਹ ਦੀ ਖੁਸ਼ੀ 'ਚ ਛਾਲਾ ਪਿਆ ਮਾਰਨਾ, ਪਰ ਇਹ ਤਾਂ ਦੱਸ, ਜੰਝ ਲਈ ਰੋਟੀ ਵੀ ਪੱਕੀ ਹੋ ਕੇ ਨਹੀਂ? ਵਾਪਸ ਤੁਰ ਜਾ ਸ਼ੀਦਿਆ। ਇਸ ਪੈਰ ਲਈ ਸੇਰਾ ਬਣਨ ਵਾਲਾ ਸਿਰ ਮੈਨੂੰ ਦੂਰ ਦੂਰ ਨਹੀਂ ਦਿਸਦਾ, ਵਾਪਸ ਤੁਰ ਜਾ। ਸਿਰ ਮੇਰੇ ਮੋਢੇ ਤੇ ਪਛਾਣ ਲਾ ਓਏ, ਤੇ ਇਹ ਸਿਰ ਤੇ ਸੇਰਾ ਤੂੰ ਆਪਣੇ ਹੱਥੀ ਬੰਨੇਗਾ। ਤੁਸੀਂ ਚੁੱਪ ਕਿਉਂ ਕਰਕੇ ਆ ਬੱਚਿਆ ਹੋ? ਸਲਾਮ ਸਾਹਿਬ। ਵਾਲੇਕੁਮ ਅਸਲਾਮ। ਓਏ, ਬਰਾਤ ਸ਼ੀਦੇ ਚਮੜੀਸ ਦੀ ਹੈ ਨਾ? ਜੀ ਜਨਾਬ। ਤੇ ਬਿੱਲਾ ਬਦਮਾਸ਼ ਵੀ ਇੱਥੇ ਮੌਜੂਦ ਹੋਣਾ? ਜੀ ਜਨਾਬ। ਹੁਕਮ ਕਮਾਲ ਹੈ ਯਾਰ, ਖਿਲਾਫੇ ਤੋਕੋ ਇੱਥੇ ਕੋਈ ਦੰਗਾ ਫਸਾਦ ਨਹੀਂ ਹੋ ਰਿਹਾ। ਓਏ, ਸਹੀ ਚੱਕਰ ਕੀ ਹੈ? ਚੱਕਰ ਤਾਂ ਬੜਾ ਲੰਮਾ ਜੇ ਸਾਹਿਬ ਜੀ। ਓਏ, ਉਹ ਕੀ? ਦੋਵੇਂ ਪਾਰਟੀਆਂ ਆਪਸ ਦੀ ਨਿਕਾਹ ਦੀਆਂ ਸ਼ਰਤਾਂ ਤੈਅ ਕਰ ਰਹੀਆਂ ਜੇ। ਚੰਗਾ, ਫਿਰ ਤੂੰ ਜਾ, ਜਦੋਂ ਸ਼ਰਤਾਂ ਤੈਅ ਹੋ ਜਾਣ ਸਾਨੂੰ ਆ ਕੇ ਦੱਸ ਦੇ। ਅੱਛਾ ਜੀ, ਸਲਾਮ ਅਲੈਕੁਮ। ਵਾਲੇਕੁਮ ਅਸਲਾਮ। ਮੇਰਾ ਖਿਆਲ ਹੈ ਸਰ, ਤੁਸੀਂ ਆਪ ਹੀ ਜਾ ਕੇ ਫੈਸਲਾ ਕਰਾ ਲਓ। ਨਹੀਂ ਹਵਾਲਦਾਰ,
खुशी के हजे मौके तो साढ़े जान तियां पैरों की बेइज्जती होंगी है। थोड़ी देर इतने खलोने जो शर्तां तय हो जाएंगी तुर जाएंगे। है की है बई साहब जी वजाने वाली चीज हो आ गई है। चंगा फिर इन चंगी तरह वजाने। हवालदार औजार कब्जे कर लिया। ओए तू तो क्या सी के निकाह दिया शर्तें तय हो रही हैं। तय की है मैं झूठी से बोले साहब आदर हने हने तय हुई हैं। ये देखो पईयां दे हवालदार इन्हें भी गिरफ्तार कर लै ते इन्हां दोवां थाने लै चल। मिलोर्ड तुहाडे सामने चौधरी रहमत दे उह किराए दे मुंडे ने जिहड़े चौधरी अमीर खान की तीन उहदे पुत नाल जबरदस्ती विआह आए सन। एक ने भरा बन के उहदी जायदाद ते कब्जा करना चाहिया ते दूजे ने खामत बन के उहनूं हासिल करन की कोशिश की। इन्हों दोवों को बड़ी सड़ी है सर उदा जीना महाल है सर। तेरा ना की है। मेरा नाम मौलक आदि जनाब। ये झूठ बोलता जनाब एदा नाम सीता चमड़ी से मौला दा ते उस कुड़ी लई ते उहदी जागीर लई बनिया मिलोर्ड जिहड़ा बड़ा संगीन चुर्न है। तेरा की नाम है। जे तू अपनी असलियत जाहिर कर दिती जरीना दी इज्जत खाक च मिल जाएगी। उन्हों लोग की बदमाश दी पहन करेंगे। झूठ बोल जा रहमदाद झूठ बोल जा झूठ बोल जा। मेरा नाम बिल्ला है जनाब। लोग मैनू बदमाश कहते ने हालांकि अज तक मैं ना कोई बदमाशी की ना जुआ खेडिया ना कराया ना शराब पीती ना बेची किसी की इज्जत नु हाथ पाया जनाब। फिर तेन बदमाश क्यों क्या जाता है। इसलिए जनाब मैं जो भी लड़िया किसी ने किसी बदमाश न लड़िया बदमाशा की बदमाशी डकदा डकदा मैं आप बदमाश बन गया। जग साहब ये मेरी बदनसीबी है। अज भी मैं सिर्फ एक भैन की इज्जत नु बचांदा बचांदा मैं तुहाडे सामने आ खलोता। जैसा मैं भी कुछ कहना चाहनी हूं। इजाजत है। जैसा यह बिल्कुल झूठ कहता है। यह बिल्ला बदमाश है। यह मैंने शीदर चमड़ीस को बचा के चौधरी रहमत के पुत्र के पास पाना चाहता है। तो यह शीदर चमड़ीस है। यह मेरी जगीर देख के मैंने चिंबड़ होना चाहता है। खुदा का वास्ता मैंने इन्होंने दोवों को बचाओ। अदालत दोवों को छे छे माह कैद के बाद मुशक्कत की सजा दी है। तो इलाके के इंस्पैक्टर ऑर्डर कर दी है कि चौधरी रहमत अली ते उहदे पुत्र नूं जल्द तो जल्द गिरफ्तार करके अदालत च पेश करे। शेर खान सीधा चमड़ीस के शहर बड़ी कुत्ती शह जनाब। इहदी फाइल पढ़ के मैं खुद हैरान रह गया। जिन्हों चिंबड़दा है बिना वजह चिंबड़ जाता है। फाइल तो मैं भी पढ़ी है। यह भी तो मुमकिन हो सकता है एक दिन मौला दाद ना हो। मौला दाद सर हुंदा ते इन्ना फसाद क्यों पैंदा। यह सीधा चमड़ीस है जेड़ा कि उस कुड़ी की जायदाद हासिल करने लई मौला दाद बनिया फिरदा है। मैं तेरी सारी गल समझ गया शेखा। संतरे मौला दाद नूं उधर भेज। सलाम जनाब। की नाम है तेरा। मौला दाद जनाब। तैनूं सीधा चमड़ीस को कर लेना। ये जनाब लोग मैं सीधा चमड़ीस कर लेने इन्हें मेरा कोई कसूर नहीं। सलाम साहब बार्ग नंबर दो दे कैदियों ने रोटी खाने तो इनकार कर दिया। शेर खान जी सर बार्ग नंबर दो विच केड़े कैदी बंद ने। ओथे सर बाबर ते रंगू दो शाह पसंद कैदी बंद ने। ए उहनां दी शरारत है। नंबरदार माय बाप तो उत्ते करो उहनां सजा क्यों कीता। जनाब दा हुक्म होवे ते हुणे सिद्धिया करके पेश कर दे। हजूर जे गुस्ताखी ना होवे ते मैं कुछ अर्ज करां। हाँ हाँ बोल। जनाब हर मर्ज दा इलाज ठंडा ही नहीं हुंदा। एक कैदी लोग ते अपने जुर्मां दी सजा लैके जेल जांदे ने। इतने माई बाप इन्हों की सलाह की जरूरत है। तो सलाह डंडे नाल नहीं प्यार ना होती है। जनाब
ਤੁਸੀਂ ਜੇਲ ਦੇ ਬਾਦਸ਼ਾਹ ਹੋ ਤੇ ਸਾਡੇ ਮਾਈ ਬਾਪੂ ਤੇ ਪਿਆਰ ਸਾਨੂੰ ਇੱਥੇ ਤੁਹਾਡੇ ਸਿਵਾ ਹੋਰ ਕੌਣ ਦੇ ਸਕਦਾ ਅੱਛਾ ਅੱਛਾ ਮੈਂ ਖੁਦ ਜਾ ਕੇ ਬਾਰ ਕੇ ਚੋਣਾਂ ਨਾਲ ਗੱਲ ਕਰਨਾ ਨਹੀਂ ਨਹੀਂ ਮਾਈ ਬਾਪ ਤੁਹਾਡੀ ਇਹ ਸ਼ਾਨ ਨਹੀਂ ਕਿ ਤੁਸੀਂ ਟੁਰ ਕੇ ਉਹਨਾਂ ਦੇ ਕੋਲ ਜਾਓ ਇਸ ਖਾਦਮ ਨੂੰ ਹੁਕਮ ਕਰੋ ਮੈਂ ਉਹਨਾਂ ਨੂੰ ਸਮਝਾ ਕੇ ਜਨਾਬ ਦੇ ਵਿੱਚ ਹਾਜ਼ਰ ਕਰ ਦੇਣਾ ਨੰਬਰਦਾਰ ਜਨਾਬ ਸ਼ੀਦੇ ਦੇ ਨਾਲ ਬਾਰਕ ਨੰਬਰ 2 ਵਿੱਚ ਜਾ ਸਲਾਮ ਸਰ ਸਲਾਮ ਵਾਲੇਕੁਮ ਸਲਾਮ ਮੈਨੂੰ ਤਾਂ ਇੱਦਾਂ ਲੱਗਦਾ ਹੈ ਜਿਵੇਂ ਕੰਧ ਵਾਲੇ ਮੂੰਹ ਕਰਕੇ ਉਹ ਵਜ਼ੀਫਾ ਪੜ ਔਰ ਮੈਂ ਅੱਗੇ ਭਾਜੀ ਸਾਹਿਬ ਲੈ ਕੇ ਆਵਾਂ ਇਹ ਭਾਜੀ ਔਰ ਸਲਾਮ ਦਾ ਜਵਾਬ ਤਾਂ ਦਿਓ ਯਾਰ ਮੈਂ ਵੀ ਤੁਹਾਡੇ ਨਾਲ ਦਾ ਕਹਿੰਦੀ ਆ ਮੈਂ ਟੈਂਸ਼ਨ ਲੱਗਿਆ ਜਿਵੇਂ ਮੈਂ ਹਿੰਦੁਸਤਾਨ ਦੀ ਜੇਲ੍ਹ 'ਚ ਆ ਗਿਆ ਇੱਥੇ ਕੋਈ ਮੁਸਲਮਾਨ ਨਹੀਂ ਹੈਗਾ ਸਾਰੇ ਮੈਂ ਤਾਂ ਮੁਸਲਮਾਨ ਇਹ ਭਾਜੀ ਸਾਰੇ ਤਾਂ ਮੈਨੂੰ ਕੇਸ ਹੀ ਨਹੀਂ ਇੱਥੋਂ ਦਾ ਲੱਗ ਰਿਹਾ ਇਹ ਤਾਂ ਪਾਗਲ ਖਾਨਾ ਦਾ ਕੇਸ ਹੈਗਾ ਧੰਨ ਲਗਾ ਦਿਆ ਹਾਂ ਭਾਜੀ ਇਹ ਭਾਜੀ ਭਾਜੀ ਸਾਹਿਬ ਆ ਰਹੇ ਉਹ ਤੁਸੀਂ ਤਾਂ ਮੈਨਾਂ ਨੂੰ ਇਸ ਤਰ੍ਹਾਂ ਨਰਾਜ਼ ਹੋ ਯਾਰ ਜੀ ਮੈਂ ਤੁਹਾਡੀ ਰੋਟੀ ਮੈਂ ਪਕਾ ਕੇ ਲਿਆਣੀ ਸੀ ਕਮਾਲ ਹੈ ਫਿਰ ਕਿਹੜੇ ਸੋਹਣੇ ਜਵਾਨ ਉਹ ਕਿ ਤੁਸੀਂ ਰੋਟੀਆਂ ਨਾ ਖਾਧੀ ਤੇ ਪਾਪ ਲੋ ਫਿਰ ਖਰਾਬ ਹੋ ਰਿਹਾ ਜੀ ਸਨਾਗਾ ਭਾਜੀ ਉਹ ਤਾਂ ਸਾਰੇ ਗੁਦਰੇ ਲੱਗਦੇ ਨੇ ਮੈਨੂੰ ਤੁਸੀਂ ਸੁਣ ਲਓ ਵੇਖੋ ਭਾਜੀ ਇਹ ਕੋਈ ਨਾਟਕ ਦਾ ਘਰ ਨਹੀਂ ਜੇਲ੍ਹ ਜੇਲ੍ਹ ਕੌਣ ਹੈ ਤੂੰ ਤੇ ਕੀ ਗੱਲ ਆ ਸ਼ੁਕਰ ਹੈ ਖੁਦਾ ਦਾ ਕੁਝ ਤਾਂ ਬੋਲਿਆ ਮੈਂ ਤਾਂ ਅਸੀਂ ਮੈਂ ਕਬਰਸਤਾਨ ਕਹਿੰਦੇ ਤੇ ਇੱਥੇ ਸਾਨੂੰ ਮਿਲਦੀ ਹੈ ਉਹਦੇ ਮੁਤਾਬਕ 8 ਦਿਨਾਂ 'ਚ ਇੱਕ ਵਾਰੀ ਬੱਕਰੇ ਦਾ ਗੋਸ਼ਤ ਜ਼ਰੂਰ ਮਿਲਣਾ ਚਾਹੀਦਾ ਖੁੱਲ੍ਹਾ ਗੋਸ਼ਤ ਜੋ ਵੀ ਜੇਲ੍ਹ 'ਚ ਲੋਕਾਂ ਨੂੰ ਭਾਜੀ ਬਾਹਰ ਨਹੀਂ ਪਿਆ ਮਿਲਦਾ ਕਿਸਾਈਆਂ ਨੇ ਹੜਤਾਲ ਕੀਤੀ ਹੋਈ ਹੈ ਤੁਸੀਂ ਦੱਸੋ ਭਾਜੀ ਇਹਨਾਂ ਨੇ ਹੜਤਾਲ ਕੀਤੀ ਕਦੀ ਕਹਿੰਦੇ ਨੇ 12 ਰੁਪਏ ਕਿਲੋ ਵੇਚਣਾ ਗੌਰਮੈਂਟ ਕਹਿੰਦੀ ਵੇਚ ਲਓ ਫਿਰ ਕਹਿੰਦੇ ਨੇ 16 ਰੁਪਏ ਕਿਲੋ ਵੇਚਣਾ ਗੌਰਮੈਂਟ ਕਹਿੰਦੀ ਚੱਲ ਯਾਰ ਇਹ ਵੀ ਵੇਚ ਲਓ ਗੌਰਮੈਂਟ ਨੇ ਉਹਨਾਂ ਨੂੰ ਕਿਹਾ ਤੁਸੀਂ ਯਾਰ 18 ਰੁਪਏ ਕਿਲੋ ਵੇਚ ਲਓ ਵੇਚ ਦੇ 24 ਰੁਪਏ ਕਿਲੋ ਦੇ ਤੇ ਇਹਨਾਂ ਨੇ ਬੰਦੇ ਦੇ ਪੁੱਤਰਾਂ ਵਾਂਗੂ ਹੁਣ ਨਹੀਂ ਜੇ ਵੇਚਣਾ 24 ਰੁਪਏ ਵੀ ਕਿਉਂਕਿ ਈਦ ਦੇ ਤੇ ਨੇੜੇ ਆ ਰਹੇ ਨੇ ਤੇ ਨਾਲੇ ਭਾਜੀ ਅਸੀਂ ਦਾਲ ਗੋਸ਼ਤ ਖਾ ਕੇ ਨਹੀਂ ਦਿੰਦਾ ਰਹਿ ਸਕਦੇ ਪਰ ਸ਼ੀਦੇ ਭਲਵਾਨ ਕੋ ਦਾਲ ਰੋਟੀ ਵੀ ਤਾਂ ਚਾਹੀਦੀ ਹੋਣੀ ਚਾਹੀਦੀ ਹੈ ਯਾਰ ਤੂੰ ਮੇਰਾ ਕੰਨ ਟੁੱਟਾ ਵੇਖੀ ਮੇਰੇ ਤਾਬੇ ਨੇ ਕਦੀ ਖਾਣਾ ਨਹੀਂ ਚੱਕਿਆ ਤੁਸੀਂ ਜਿੱਦਾਂ ਬੇੜਾ ਅਗਰ ਕਰਨਾ ਹੁੰਦਾ ਨਾ ਉਹਨੂੰ ਭਲਵਾਨ ਜੀ ਭਲਵਾਨ ਜੀ ਤੋ ਮੇਰੇ ਵਾਂਗੂ ਹੁੰਦਾ ਤੇ ਐਵੇਂ ਪਹਿਲੇ ਚ ਖੱਟਾ ਔਰ ਕੀ ਟਾਕਾ ਲਈ ਯੂ ਜੇ ਨਸੀਤਾ ਸੁਣੀਆਂ ਹੁੰਦੀਆਂ ਤੇ ਬਾਹਰੋਂ ਅੰਦਰ ਕਦ ਨਹੀਂ ਆਉਂਦੇ ਕਿਉਂ ਮੇਰੀਆਂ ਨਸੀਤਾਂ ਤੈਨੂੰ ਚੱਕ ਵੜਦੀਆਂ ਨੇ ਬਕਵਾਸ ਨਾ ਕਰ ਡੰਡ ਚੜਾ ਮੇਰੇ ਹੱਥ ਦੀ ਤਾਕਤ ਤੇ ਅੱਖਾਂ ਦਾ ਖੂਨ ਵੇਖ ਕੇ ਸਮਝ ਜਾ ਜੇ ਜ਼ਬਾਨ ਦੀ ਗੱਲ ਹੱਥਾਂ ਤੇ ਆਈ ਤੇ ਹੱਥ ਚਾੜ ਕੇ ਨਸੋਗੇ ਇਹਦਾ ਸਿਰ ਲਾ ਦੇ ਓਏ ਇਹ ਕੋਈ ਕਰਕੇ ਤੇ ਜੇਲ੍ਹ ਚ ਆਏ ਹੋ ਪਰ ਕਦੀ ਇਹ ਵੀ ਸੋਚਿਆ ਜੇ ਤੁਹਾਨੂੰ ਇਸ ਬਦਮਾਸ਼ੀ ਗੁੰਡਾ ਖਰਤੀ ਤੇ ਚਾਕੂ ਦਰੀ ਨੇ ਕੀ ਦਿੱਤਾ ਜੇਲ੍ਹ ਟਿੱਟਕੀ ਕੋਲੇ ਔਰ ਫੱਟਿਓ ਸੂਰਮਿਓ ਮੈਨੂੰ ਇਹ ਤਾਂ ਦੱਸੋ ਤੁਹਾਡੇ ਚ ਕਿਸੇ ਦੀ ਭੈਣ ਹੈਗੀ ਹੈ ਉਹ ਪੈਣਾ ਤੇ ਸਤੇ ਦੱਸ ਤੇਰੀ ਇਸ ਗੁਸਤਾਖ ਜ਼ੁਬਾਨ ਤੇ ਸਾਡੀ ਭੈਣ ਦਾ ਨਾਂ ਕਿਉਂ ਆਇਆ ਹੈ ਕਿਉਂ ਮੇਰੀ ਜ਼ੁਬਾਨ ਤੇ ਭੈਣ ਦਾ ਲਫ਼ਜ਼ ਸੁਣ ਕੇ ਬੜੀ ਗੈਰਤ ਖਾਧੀ ਉਹ ਵੱਡਿਆ ਗੈਰਤ ਬੰਦਾ ਓਏ ਕਦੀ ਇਹ ਵੀ ਸੋਚਿਆ ਹੀ ਤੇਰੀ ਇੱਕ ਮੁਲਾਕਾਤ ਕਰਨ ਲਈ ਤੇਰੀ ਬੁੱਢੀ ਮਾਂ ਤੇ ਜਵਾਨ ਭੈਣ ਨੂੰ ਕਿੰਨਾ ਕਿੰਨਾ ਲੋਕਾਂ ਨੂੰ ਸਲਾਮ ਕਰਨਾ ਪੈਂਦਾ ਜਿਨ੍ਹਾਂ ਦੀ ਉਹ ਸ਼ਕਲ ਵੇਖਣਾ ਦੁਬਾਰਾ ਨਹੀਂ ਕਰਦੀਆਂ ਓਏ ਵੱਡਿਆ ਸੂਰਮਿਆਂ ਕਦੀ ਇਹ ਵੀ ਸੋਚਿਆ ਹੀ ਜਿੰਨਾ ਪੈਸਿਆਂ ਨਾਲ ਤੇਰੀ ਭੈਣ ਦੇ ਹੱਥ ਪੀਲੇ ਹੋ ਸਕਦੇ ਸਨ ਉਹ ਸਾਰੇ ਤੇਰੇ ਮੁਕੱਬੇ ਤੇ ਖਰਚ ਹੋ ਗਏ ਕੁਝ ਵਕੀਲ ਖਾ ਗਏ ਤੇ ਕੁਝ ਤੇਰੀਆਂ ਮੁਲਾਕਾਤਾਂ ਤੇ ਖਰਚ ਹੋ ਗਏ ਇਹ ਤੁਹਾਡੀ ਮਾਂ ਦਾ ਘਰ ਨਹੀਂ ਜੇਲ੍ਹ ਖਾਣਾ ਬਦਬਖਤੋ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਭੁਗਤ ਕੇ ਆਪਣੇ ਰੱਬ ਕੋਲੋਂ ਮਾਫੀ ਮੰਗੋ ਤੇ ਰੱਬ ਦੀ ਉਸ ਜੇਲ੍ਹ ਕੋਲੋਂ ਬਚਣ ਦਾ ਚਾਰਾ ਕਰੋ ਜਿੱਥੇ ਤੁਹਾਨੂੰ ਹੜਤਾਲ ਦਾ ਕੋਈ ਹੱਕ ਨਹੀਂ ਮਿਲਣਾ ਰਮਜ਼ੂ ਤੇਰੀ ਅੱਖਾਂ ਜਥਰੂ ਔਰ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਧੱਦੇ ਨੇ ਸਾਨੂੰ ਦੇਖੀ ਦੀ ਰਾਹ ਵਹਾ ਕੇ ਸਾਡੀਆਂ ਅੱਖਾਂ ਖੋਲ ਦਿੱਤੀਆਂ ਨੇ ਸੀਧੇ ਯਾਰ ਰੱਬ ਦਾ ਵਾਸਤਾ ਹੀ ਮੈਨੂੰ ਮਾਫ਼ ਕਰ ਦੇ ਯਾਰ ਮੈਨੂੰ ਮਾਫ਼ ਕਰ ਦੇ ਨਹੀਂ ਨਹੀਂ ਯਾਰ ਤੁਸੀਂ ਤਾਂ ਮੇਰੇ ਵੀਰ ਹੋ ਆਓ ਸਾਹਿਬ ਆਦਮੀ ਨੂੰ ਸਲਾਮ ਕਰਨੇ ਆ ਹੁਕਮ ਲਿਓ ਜਿੱਥੇ ਅਸੀਂ ਮੁਸੀਬਤ ਦਾ ਵਕਤ ਕੱਢਣਾ ਹੈ ਸ਼ੌਕ ਆ ਗਿਆ ਚੱਲ ਆ ਜੀ ਸਲਾਮ ਸਾਹਿਬ ਸਲਾਮ ਸਾਹਿਬ ਆ ਗਏ ਅਜਰਾਬ ਹਾਜ਼ਰ ਨੇ ਇਹ ਸਾਰੇ ਜਨਾਬ ਦੇ ਖਾਦਮ ਨੇ ਮੈਂ ਵੀ ਹਜ਼ੂਰ ਦਾ ਖਾਦਮ ਹਾਂ ਉਹ ਜਨਾਬ ਦਰਦ ਦੇ ਨੂੰ ਉਹ ਖਾਣੇ ਦੀ ਤਕਲੀਫ ਹੈ ਖਾਣਾ ਸਹੀ ਨਹੀਂ ਮਿਲ ਲੱਗਦਾ ਡਿਪਟੀ ਸਰ ਆਇਆਂ ਦਾ ਖਾਣਾ ਮੈਂ ਖੁਦ ਚੈੱਕ ਕਰਾਂਗਾ ਓਕੇ ਸਰ ਤੁਸੀਂ ਜਾ ਸਕਦੇ ਹੋ ਠੀਕ ਹੈ ਬਿਹਤਰ ਜੀ ਤੇ
ਮੇਰੀ ਫਾਈਲ ਪੜੀ ਹੈ ਤੇ ਤੂੰ ਕੁਝ ਹੋਰ ਲੱਗਾ ਸੈਂ ਲੇਕਿਨ ਤੂੰ ਤਾਂ ਬੰਦੇ ਬੜਾ ਚੰਗਾ ਨਿਕਲਿਆ ਵੇ ਹਜ਼ੂਰ ਮਾਈ ਬਾਪ ਫਿਰ ਤੁਹਾਡੀ ਕਰਨ ਦੀ ਇੱਕ ਜੁੰਬਸ਼ ਮੇਰੀ ਤਕਦੀਰ ਵੀ ਬਦਲ ਸਕਦੀ ਹੈ ਤੇ ਮੇਰੀ ਕੈਦ ਵੀ ਕਰ ਸਕਦੀ ਹੈ ਮੈਂ ਹੁਕਾਮੇ ਬਾਲਾ ਕੋ ਤੇਰੀ ਰਿਹਾਈ ਦੀ ਸਿਫਾਰਸ਼ ਜ਼ਰੂਰ ਕਰਾਂਗਾ ਖੁਦਾ ਦਾ ਬੜਾ ਹੀ ਸ਼ੁਕਰ ਹੈ ਕਿ ਸ਼ੀਦਾ ਚਮੜੀ ਇਸ ਮਗਰੋਂ ਨਾ ਇੱਕ ਮਹੀਨੇ ਤੋਂ ਬੜੇ ਹੀ ਸੁੱਖ ਨਾਲ ਸੌ ਜਾਂਦੇ ਹਾਲੀ ਉਹਦੀ ਰਿਹਾਈ 'ਚ ਪੰਜ ਮਹੀਨੇ ਬਾਕੀ ਨੇ ਪੰਜ ਮਹੀਨੇ ਸਲਾਮਾਲਾਇਕੁਮ ਸਾਹਿਬ ਭਾਦਰ ਓਏ ਸ਼ੀਦਿਆ ਤੂੰ ਜੇਲੋਂ ਨੱਸਾ ਹੈ ਉਹ ਮੈਂ ਕੋ ਪਾਗਲ ਦਾ ਪੁੱਤਰ ਹਾਂ ਥਾਣੇਦਾਰ ਜੀ ਤੁਹਾਨੂੰ ਤਾਂ ਪਤਾ ਕਿ ਮੈਂ ਮੁਲਕ ਦੇ ਕਾਨੂੰਨ ਦਾ ਦਿਲੋਂ ਇਤਰਾਮ ਕਰਨਾ ਦਰਅਸਲ ਗੱਲ ਇਹ ਹੈ ਕਿ ਜਿਸ ਵੇਲੇ ਮੈਂ ਜੇਲ੍ਹ 'ਚ ਗਿਆ ਨਾ ਜਨਾਬ ਤੇ ਉੱਥੇ ਬੜੇ ਬੜੇ ਵਿੰਗੇ 'ਚ ਬੇਕੰਨ ਟੁੱਟੇ ਬਦਮਾਸ਼ ਸਨ ਕੋਈ ਕਹਿੰਦਾ ਸੀ ਓ ਜੇਲੋ ਓ ਕਿਫਤੀਆ ਤੇ ਫਿਰ ਤੁਹਾਨੂੰ ਪਤਾ ਮੈਂ ਆਪਣੀ ਹਾਲਤ ਉੱਥੋਂ ਮਜਬੂਰ ਹੋ ਕੇ ਉਹਨਾਂ ਨੂੰ ਭੰਨ ਤੋੜ ਕੇ ਵਿੰਗਾ ਸਿੱਧਾ ਜਿਹੜੇ ਫਿਰ ਮੈਂ ਕਰ ਕਰਾ ਕੇ ਨਾ ਸਾਹ ਭਾਦਰ ਦੇ ਪੈਰਾਂ 'ਚ ਛੁੱਟ ਦਿੱਤਾ ਤੇ ਸਾਹ ਭਾਦਰ ਨੇ ਮੇਰੀ ਸਜ਼ਾ ਵੀ ਮਾਫ਼ ਕਰ ਦਿੱਤੀ ਤੇ ਮੈਨੂੰ ਤੇਰੀ ਸਰਟੀਫਿਕੇਟ ਦੇ ਕੇ ਕਹਿਣ ਲੱਗੀ ਓਏ ਸ਼ੀਦਿਆ ਓਏ ਉਹ ਤੂੰ ਤਾਂ ਬੜਾ ਸ਼ਰੀਫ ਇਨਸਾਨ ਹੈ ਲਾ ਹਾਲ ਹੈ ਮੇਰਾ ਕੀ ਹੋਇਆ ਜੀ ਓਏ ਸ਼ੀਦਿਆ ਜੀ ਮੈਂ ਜ਼ਿੰਦਗੀ 'ਚ ਬੜੇ ਬੜੇ ਚਮੜੀ ਸਿੱਖੇ ਅੱਛਾ ਜੀ ਪਰ ਤੇਰੇ ਨਾਲ ਤਾਂ ਅੱਜ ਤੱਕ ਨਹੀਂ ਦੇਖੀ ਤੇ ਫਿਰ ਤੁਸੀਂ ਵੀ ਇੱਕ ਸਰਟੀਫਿਕੇਟ ਦੇ ਨਾਲ ਦਾ ਮਿਲਦਾ ਜੁਲਦਾ ਦੇ ਦਿਓ ਓਏ ਸ਼ੀਦੇ ਤੂੰ ਪਹਿਲੇ ਮੈਨੂੰ ਇਹ ਦੱਸ ਕੇ ਰਿਹਾ ਹੋ ਕੇ ਥਾਣੇ ਕੀ ਲੈਣਾ ਹੈ ਉਹ ਗਿਆ ਤਾਂ ਜਨਾਬ ਮੈਂ ਸਿੱਧਾ ਘਰ ਆਪਣੀ ਬੀਵੀ ਵੱਲ ਹੀ ਸਾਂ ਅੱਗੇ ਜੋ ਵੇਖਿਆ ਤਾਂ ਪੁਲਿਸ ਬੈਠੀ ਫੇਸ ਸੋਚਿਆ ਸ਼ੀਦੇ ਚਮੜੀਸ ਪੁਲਿਸ ਨਾਲ ਬਹਿਸ ਕਰਨੀ ਚੰਗੀ ਗੱਲ ਨਹੀਂ ਕਿਉਂਕਿ ਕਾਨੂੰਨ ਕਾਨੂੰਨ ਹੀ ਹੈ ਜਨਾਬ ਤੇ ਇਸ ਲਈ ਸਿੱਧਾ ਜਨਾਬ ਦੀ ਖਿਦਮਤ 'ਚ ਹਾਜ਼ਰ ਹੋ ਗਿਆ ਇਹ ਪਤਾ ਕਰਨੀ ਕਿ ਮੇਰੀ ਬੀਵੀ ਦੇ ਦੁਸ਼ਮਣ ਕਿੱਥੇ ਨੇ ਮੈਂ ਤੇ ਆਪ ਉਹਨਾਂ ਲੱਭਦਾ ਫਿਰਨਾ ਸੁਣਿਆ ਚੌਧਰੀ ਰਹਿਮਤ ਆਪਣੇ ਪੁੱਤਰ ਨੂੰ ਲੈ ਕੇ ਮੌਲਾ ਤਾਂ ਦੇ ਕਿੰਨੀ ਵਾਰੀ ਛਾਪਾ ਮਾਰਿਆ ਪਰ ਬਰਾਮਦਗੀ ਨਹੀਂ ਹੋ ਸਕੀ ਔਰ ਮੈਂ ਮਾਫੀ ਚਾਹਨਾ ਜਨਾਬ ਤੁਹਾਨੂੰ ਤਕਲੀਫ ਦਿੱਤੀ ਤੁਸੀਂ ਆਪਣਾ ਕੰਮ ਕਰੋ ਅੱਲਾਹ ਹਾਫਿਜ਼ ਸਲਾਮ ਅਲੈਕੁਮ ਵਾਲੇਕੁਮ ਅਸਲਾਮ ਉਹਨਾਂ ਨੂੰ ਮੈਂ ਆਪ ਹੀ ਲੱਭ ਲੈਂਦਾ ਅਜਿਬ ਜਾਨ ਮੁਸੀਬਤ ਵਿੱਚ ਪੈ ਰਹੀ ਹੈ ਉਹਨੂੰ ਸਨ ਲੱਭਣ ਲਈ ਰੋਜ਼ ਛਾਪੇ ਤੇ ਛਾਪਾ ਮਾਰ ਰਹੀ ਹੈ ਔਰ ਮੇਰੀ ਮਨ ਤੇ ਸਾਨੂੰ ਜੱਗੂ ਕੋਲ ਇਲਾਕਾ ਗੈਰ ਹੀ ਭੇਜ ਦੇ ਚੌਧਰੀ ਜਿੱਥੇ ਪਵਾਂ ਇਲਾਕਾ ਗੈਰ ਹੋ ਜਾਂਦਾ ਮੇਰੇ ਆਉਂਦਿਆਂ ਤੂੰ ਕਿਉਂ ਡਰ ਗਿਆ ਸਾਡੇ ਹੁੰਦੇ ਆ ਢੋਲਣ ਢੁਲਾਈਏ ਦੀ ਕੀ ਲੋੜ ਉਹ ਇਸ ਤੋਂ ਪਹਿਲਾਂ ਕਿ ਖੋਤਾ ਖੂਹ ਚ ਲੰਘੇ ਉੱਚੀ ਆਵਾਜ਼ ਦਰੂ ਸ਼ਰੀਫ ਦਾ ਪੜ੍ਹ ਲਓ ਪੜ੍ਹ ਲਓ ਹਾਏ ਬਸ ਤਿਆ ਤਾਂ ਕਦੀ ਮਸੀਹ ਤੇ ਜਾ ਕੇ ਨਹੀਂ ਸੁਣਿਆ ਤੂੰ ਇੱਥੇ ਸੁਣਾਉਣ ਆ ਗਿਆ ਤੇਰੇ ਚ ਮੁਨਾਫਿਕ ਦੀ ਸਾਡੀਆਂ ਸਭਾ ਚ ਕਦੇ ਲੋੜ ਨਹੀਂ ਕੁਰਾਨ ਦਾ ਵੀ ਮਜ਼ਾਕ ਕਾਨੂੰਨ ਦਾ ਵੀ ਮਜ਼ਾਕ ਮੈਂ ਤੇਰਾ ਖੂਨ ਪੀ ਜਾਵਾਂਗਾ ਓਏ ਤੈਨੂੰ ਰੱਬ ਤੇ ਰਸੂਲ ਨਾਲ ਬੜਾ ਪਿਆਰ ਹੈ ਮੈਂ ਤੈਨੂੰ ਇਹ ਗੋਲੀ ਪਹੁੰਚਾ ਦਿੰਦਾ ਬੇਵਕੂਫ ਨਾ ਹੋਵੇ ਤੇ ਕਦਾ ਓਏ ਆ ਵੱਡੇ ਕੰਨ ਟੁੱਟੇ ਆ ਆ ਠੀਕ ਗਿਆ ਇਹ ਭਾਤਨ ਟੁੱਟਾ ਜੀ ਇਹ ਸਾਰਾ ਆਲਾ ਹੀ ਉੱਤੇ ਆਇਆ ਤੇ ਰਣ ਸਮਝਾਓ ਓਏ ਇਸ ਬੰਦੇ ਦੀ ਦੀਦਾਰੀ ਤੇ ਵੇਖ ਉਹ ਮੈਨੂੰ ਹੱਥ ਨਾ ਲਾ ਦੀਦਾਰੀ ਤੋਂ ਇਲਾਵਾ ਮੇਰੀ ਚਿਮੜੀ ਇਸ ਬੜੀ ਮਸ਼ਹੂਰ ਹੈ ਭਾ ਵੱਡਾ ਜਗੂ ਹਾਂਜੀ ਆਇਓ ਸਿੱਧਾ ਚਮੜੀ ਜਿਹੜਾ ਤੇਰੇ ਭਰਾ ਦੀ ਪਸੰਦ ਨਾਲ ਸ਼ਾਦੀ ਕਰਨਾ ਚਾਹੁੰਦਾ ਸੀ ਜ਼ਬਰਦਸਤੀ ਮੌਲਾ ਦਾਤ ਬਣ ਕੇ ਤੇ ਨਾਲੇ ਤੇਰੇ ਭਰਾ ਨੇ ਬੜੇ ਛਪ ਛਪਾ ਨਾਲ ਐਲਾਨ ਕੀਤਾ ਸੀ ਕਿ ਮੈਂ 70 ਦਿਨਾਂ ਦੇ ਬਾਅਦ ਮੈਂ ਬੜੀ ਸ਼ਾਨੋ ਸ਼ੌਕਦਾਰ ਤੇ ਉਹ ਵਾਦਾ ਅਗਲੇ ਹਫ਼ਤੇ ਪੂਰਾ ਹੋ ਰਿਹਾ ਜੀ ਓਏ ਮੌਲਾ ਦਾਤ ਇਹਦੇ ਨਾਂ ਦਾ ਹੀ ਕਾਲਾ ਬੱਕਰਾ ਦੇ ਦੇ ਤੇ ਕਿਸੇ ਨੇਕ ਬੰਦੇ ਨੂੰ ਕਹਿ ਦੇ ਇਹਦੇ ਵਾਸਤੇ ਦੁਆ ਕਰੇ ਕਿ ਤੇਰੀ ਜਨ ਚੜਨ ਤੱਕ ਇਹ ਜਿਉਂਦਾ ਰਵੇ ਇਹ ਗੱਲ ਕੀਤੀ ਜੀ ਮੈਂ ਮਰਦਾ ਨਹੀਂ ਤੇ ਰੱਖੋ ਨਹੀਂ ਭਾਅ ਜੀ ਮੈਨੂੰ ਬਦਵਾਹ ਦਿੰਦੇ ਰਹਿੰਦੇ ਨੇ ਕਿ ਇਹ ਮਰ ਜਾਏ ਨੂੰ ਮਰਿਆ ਸਭ ਪੁੱਛਦਾ ਨਹੀਂ ਵੱਡੇ ਸੁਣੋ ਭਾਅ ਕੰਨ ਟੁੱਟਾ ਕੀ ਕਹਿੰਦਾ ਜੇ ਦੱਸੋ ਕੋ ਭਾਅ ਇਹ ਜੀਦਾਰ ਦੇ ਮਾਰੇ ਤੇ ਤੇਰੀ ਪਸੰਦ ਦੀ ਡੋਲੀ ਰੱਖਣ ਦਾ ਬੜਾ ਹੀ ਸਵਾਦ ਆਵੇਗਾ ਆ ਇਹੋ ਵੱਡਾ ਹੈਗਾ ਜੇ ਭਾਅ ਕੰਨ ਟੁੱਟਾ ਜੀ ਤੇ ਚੌਧਰੀ ਰਹਿਮ ਸਾਹਿਬ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਮੇਰੀ ਹਾਲਤ ਹੈਗੀ ਹੈ ਕਿ ਆਪ ਕੁੱਤੇ ਬਿੱਲੀਆਂ ਨੂੰ ਇਕੱਠਾ ਕਰਨਾ ਤੇ ਫਿਰ ਉਹਨਾਂ ਨੂੰ ਫੱਡਾ ਪਾਣਾ ਤੇ ਵੇਖਣਾ ਭਾਜੀ ਜੀ ਹੋ ਸਕੇ ਨਾ ਤੇ ਆਪਣੇ ਭਰਾ ਦੀ ਜਾਇ ਦੇ ਨਾਲ ਇਸ ਪਿੰਡ ਦੇ ਜਿੰਨੇ ਕੰਨ ਟੁੱਟੇ ਵਿੰਗੇ ਚਿੱਬੇ ਉਹਨਾਂ ਨਾਲ ਲੈਣ ਕਿਉਂਕਿ ਇੱਕ ਹਫ਼ਤੇ ਦੇ ਬਾਅਦ ਜ਼ਰੀਨਾ ਦੀ ਡੋਲੀ ਲੈਣ ਲਈ ਇਹ ਖਾਦਮ ਵੀ ਹਾਜ਼ਰ ਹੋ ਰਿਹਾ ਤੇ ਫਿਰ ਜਿੰਦੀ ਬਾਹਰ ਵਾਲੀ ਤਾਕਤ ਹੋਏਗੀ ਨਾ ਭਾਜੀ ਤੇ ਉਹ ਲੈ ਜਾਏਗਾ ਲੈ ਮੈਂ ਇੰਨੀ ਗੱਲ ਕਹਿੰਦਾ ਕਿ ਭਾਜੀ ਇਸ ਗੱਲ ਤੋਂ ਬੁਰਾ ਮਨਾ ਲੈ ਦੱਸੋ ਇਹ ਗੱਲ ਕੋ ਬੁਰਾ ਮਨਾ ਨਾ ਲਈਏ ਲਾ ਜੀ ਭਾਜੀ ਸਾਰੇ ਸਾਮਾ ਲੈ ਕੋ ਬੋਲ ਬੋਲ ਕੁਝ ਲਫ਼ਜ਼ ਮੰਨ ਉਹ ਕਲੋਈ ਗਾ ਜਗੋ ਇਹਨੂੰ ਜ਼ਿੰਦਾ ਛੱਡ ਕੇ ਬਹੁਤ ਪੈੜਾ ਕੀਤਾ ਜੀ ਇਹਦਾ ਨਾਂ ਹੈ ਸ਼ੀਦਾ ਚਮੜੀਸ ਤੇ ਇਹਦੀ ਚਮੜ ਇਹਨੇ
اللہ معافی توبہ توبہ السلام علیکم وعلیکم السلام اے بد شکلیا تو آ گئے اوے میں اتھوں نکل کے تینوں ہی تے لبڑ جانا سی او میرے بادشاہ ساڈے تے ٹھکانے ہی دوڑے تیرے سامنے یا تیری بہن دے گھر دے سامنے اوے تے پھر اج پین دا داج بنانا ہی بیٹھا اوے پاگلا جیل دی روٹیاں دے دے مول لیندے ਜੇਲੋਂ ਨਿਕਲਦੀ ਝਗੜਾ ਮੁੱਲ ਲੈ ਜੇ ਓਏ ਤੂੰ ਤੇ ਪਰਾ ਹੋ ਜਾ ਸੰਤਰੀ ਬਾਸ਼ਾ ਇਹ ਸਾਡਾ ਆਪਣਾ ਮਾਮਲਾ ਹੈ ਜ਼ਾਤੀ ਠੀਕ ਹੈ ਰੇ ਸੰਤਰੀ ਬਾਸ਼ਾ ਤੁਸੀਂ ਚੱਲੋ ਉੱਥੇ ਕੋਈ ਝਗੜਾ ਨਹੀਂ ਕਰਦਾ ਆਪਣਾ ਯਾਰ ਹੈ ਸੁਣੋ ਇਹ ਸੀਟਿਆ ਜੀ ਜਨਾਬ ਅੱਜ ਤੱਕ ਮੈਂ ਤੇਰਾ ਇੰਤਜ਼ਾਰ ਕੀਤਾ ਹੈ ਹੁਣ ਤੂੰ ਮੇਰਾ ਇੰਤਜ਼ਾਰ ਕਰੀ ਜਿੱਥੇ ਵੀ ਹੋਵੇਂਗਾ ਉੱਥੇ ਪਹੁੰਚ ਜਾਵਾਂਗਾ ਆ ਬਦ ਖਬਰਿਆ ਮੈਂ ਤਾਂ ਤੈਨੂੰ ਪਹਿਲੇ ਵੀ ਦੱਸ ਬੈਠਾ ਕਿ ਮੇਰੇ ਤਾਂ ਦੋ ਹੀ ਟਿਕਾਣੇ ਨੇ ਤੇਰੇ ਸਾਹਮਣੇ ਜਾਂ ਤੇਰੀ ਭੈਣ ਦੇ ਘਰ ਦੇ ਸਾਹਮਣੇ ਸਲਾਮ ਅਲੈਕੁਮ ਵਾਲੇਕੁਮ ਸਲਾਮ ਮੈਨੂੰ ਨੀਂਦਰ ਕਿੱਥੋਂ ਆਉਣੀ ਹੈ ਅੱਜ ਉਹ ਦੂਜੀ ਝੂਠੀ ਜੇਲ੍ਹ ਨੂੰ ਰਿਹਾ ਹੋ ਗਈ ਹੈ ਐਡੀ ਫਿਕਰ ਕਰਨ ਦੀ ਕੋਈ ਗੱਲ ਨਹੀਂ ਬਾਹਰ ਪੁਲਿਸ ਦਾ ਪਹਿਰਾ ਹੈ ਅੰਦਰ ਮੱਖੀ ਤੱਕ ਨਹੀਂ ਆ ਸਕੀ ਬਿੱਲਾ ਭਾਵੇਂ ਆਵੇ ਨਾ ਆਵੇ ਪਰ ਉਹ ਜਿਹੜਾ ਸ਼ੀਦਤ ਚਮੜੀ ਸੀ ਨਾ ਬੜੀ ਕਮੀਨੀ ਚੀਜ਼ ਹੈ ਪਤਾ ਨਹੀਂ ਭਾਵੇਂ ਚੋਂ ਨਿਕਲ ਆਵੇ ਵੈਸੇ ਬਾਜੀ ਸ਼ੀਦਾ ਇੰਨਾ ਬੁਰਾ ਨਹੀਂ ਜਿੰਨਾ ਤੁਸੀਂ ਉਹਨੂੰ ਬੁਰਾ ਸੀ ਉਸ ਦਿਨ ਬੜੀ ਸੇਜ ਸੂਈ ਸਜਾ ਕੇ ਜਿਹੜਾ ਇੱਧਰ ਛਿੜਕਦਾ ਰਿਹਾ ਪਤਾ ਜੇ ਉਸ ਦਿਨ ਬਿੱਲਾ ਨਾ ਆਉਂਦਾ ਤੇ ਸੱਚ ਪੁੱਛੋ ਤੇ ਮੈਨੂੰ ਉਹ ਵੀ ਕੋਈ ਡਰਾਮਾ ਲੱਗਦਾ ਸੀ ਤੂੰ ਚਾਹੁੰਦੀ ਕੀ ਹੈ ਮੈਂ ਤੇ ਕਹਿੰਦੀ ਕਿੱਸਾ ਹੀ ਮੁਕਾਓ ਤੁਸੀਂ ਸ਼ੀਦੇ ਨੂੰ ਸਾਂਭੋ ਤੇ ਮੈਂ ਬਿੱਲੇ ਨੂੰ ਨੁਕਰੇ ਲਾਉਂਦੀ ਹਾਂ ਤੇ ਪਿੰਡ ਵਿੱਚ ਆਪਣਾ ਟਹਿਕਾ ਹੋ ਜਾਏਗਾ ਚੱਲ ਚੱਲ ਜਾ ਇੱਥੋਂ ਮੈਨੂੰ ਸੌਂ ਦੇ ਮੈਂ ਤੇ ਮੰਨਤ ਮੰਨੀ ਹੋਈ ਹੈ ਸ਼ੀਦਾ ਮੇਰੇ ਮਗਰੋਂ ਲੈ ਜਾਏ ਤੇ ਮੈਂ ਤਾਂ ਸਜਾ ਕੇ ਦੇਖਦੀ ਹਾਂ ਚੱਲ ਬੁੱਟਾ ਗਾ ਇੱਥੋਂ ਚੱਲ No.
माफ करी बबलू, खाब बिच भी वही खाना खराब आ गया। आहो बाबा, तुसी दे अपने रांझे नू खाब च भी राजी कर लैंदे हो, तां मैं तुहानू वी अगरन दी की लोड़ है। मैनू यकीन है बबलू कि वाकई चमड़ी सी है। बस हुण ते कोई सूरत हैगी जे उहदे कोल जान छुड़ाउण दी, या ते उहदे नाल शादी कर लो ते या किसी पीर कोल जाके कोई तवीज़ चक्क लै आओ। मैं आप पहला चुक लो, हवेली के दुश्मन दूर हो जाएंगे, हेलां दे सज्जन भी मिल जाएंगे, और सहुरे नामदार का भी पूछ लो, फिर पूछ लो। काली माता दे पुत्रा किंद की मां खुदा दे अख्तियार क्या मूर्खा किन्ने पढ़ी लिखी ते स्याणी होवे पर ओ तागे तो भी जरूर कराएगी। बैठो बैठो बोल मुटियारे, तेरा की सवाल है? तुसे दोवे मैनू एहो जिहा तवीज़ दिओ कि मेरा मौला दाद मिल जाए ते दुश्मन मर जाए। दुश्मन भी मर जाएगा ते तेरा मौला दाद भी मिल जाएगा। मेरे इलम की किताब यह कहती है कि तेरा मौला दाद इसे ही पिंड च इसे ही गलिया च पिटता रहता है। मेरे इलम ने उन्होंने वेख लिया है। दखल ना दो, तू जाके गलत बन के लेके आओ, तू जाके एक दीवा तेल दा दे। मलंग लड़ पे ने लो तवी आ मेरे नाल। शॉपिंग सेंटर रोड च नहीं आएगा क्योंकि उसकी फूक निकल गई। आप गड्डी होनी है, मेरा मतलब आज उन्होंने मिलना होगा ना। मैं कितने बजे पहुंचा? छोटी बस तू कि पहुंचना कल आओ।
ओ हीरिए ओ हीरिए। जे साड़ी बदमाशी मैनू खुशियां नहीं दे सकती
ਇਹਦੀਆਂ ਖੁਸ਼ੀਆਂ ਖੋਣ ਦਾ ਵੀ ਸਾਨੂੰ ਕੋਈ ਹੱਕ ਨਹੀਂ। ਬਸ਼ੀਰਿਆ ਜੀ, ਚੌਧਰੀ ਜੀ, ਜਾ ਕੇ ਮੌਲਵੀ ਸਾਹਿਬ ਨੂੰ ਲੈ ਕੇ ਆ ਤੇ ਤੂੰ ਆਖਿਆ ਜੀ ਇਹਨਾਂ ਦੋਵਾਂ ਨੂੰ ਹਵੇਲੀ ਚ ਲੈ ਜਾ। ਵੱਡੇ ਸਾਲਾ ਸਾਹਿਬ, ਇਹਨੂੰ ਇਹ ਵੀ ਹੁਕਮ ਕਰ ਦਿਓ ਕਿ ਸਾਨੂੰ ਹਵੇਲੀ ਜਾ ਕੇ ਤਾਰ ਹੀ ਨਾ ਦੇਵੇ। ਨਹੀਂ ਬੱਲੋ, ਨਹੀਂ, ਇਹਨਾਂ ਨੂੰ ਪਤਾ ਹੈ ਹੁਣ ਤੂੰ ਸਾਡਾ ਥਾਪ ਬਣ ਗਿਆ। ਛੇਤੀ ਨਾਲ ਆ ਜਾ, ਕਿਤੇ ਮੁੱਕਰ ਨਾ ਜਾਣ। ਲਾਲਾ, ਇਹ ਤੂੰ ਕੀ ਫੈਸਲਾ ਮੌਲਾ ਦਾ? ਇਹ ਫੈਸਲਾ ਸਾਨੂੰ ਸਾਰੀਆਂ ਫਿਕਰਾਂ ਤੋਂ ਆਜ਼ਾਦ ਕਰ ਦੇਗਾ। ਓਏ ਬੇਵਕੂਫਾ, ਅਸੀਂ ਤੇ ਆਪਣਾ ਬੋਝ ਨਹੀਂ ਚੁੱਕ ਸਕਦੇ, ਇਸ ਭੈਣ ਨੂੰ ਲੈ ਕਿੱਥੇ ਫਿਰਾਂਗੇ? ਯਾਦ ਨੇ 60 ਦਿਨ ਦੀ ਮੌਲਤ ਖਤਮ ਹੋਣ ਵਿੱਚ ਥੋੜੇ ਦਿਨ ਬਾਕੀ ਰਹਿ ਗਏ ਨੇ। ਯਾਦ ਲਾਲਾ ਜੀ, ਕਮਾਲ ਹੈ, ਇਹ ਮਾਈ ਤੇ ਮੈਨੂੰ ਮਲੰਗਾ ਤੋਂ ਵੱਧ ਡਰਾਮਾ ਲੱਗਦੀ ਹੈ। ਯਕੀਨ ਕਰ ਪੁੱਤਰ, ਮੈਂ ਮੌਲਾ ਦਾਦੀ ਮਾਂ। ਤੁਸੀਂ ਮੌਲਾ ਦਾਦੀ ਮਾਂ? ਆਹੋ ਧੀਏ, ਤੂੰ ਜ਼ਰੀਨਾ? ਨਹੀਂ ਮਾਂ ਜੀ, ਮੈਂ ਬਗੜੋ ਹਾਂ। ਜ਼ਰੀਨਾ ਅੰਦਰ ਆ, ਮੈਂ ਤੁਹਾਨੂੰ ਜ਼ਰੀਨਾ ਨਾਲ ਮਿਲਾਂ। ਆ ਜਾਓ ਲਓ ਜੀ, ਇਹਨਾਂ ਨੇ ਫਿਰ ਬਾਹਰ ਆ ਕੇ ਕਹਿਣਾ ਹੈ ਕਿ ਮਾਈ ਕੁੜੀਆਂ ਨੂੰ ਆ ਜਾਓ। ਬਾਜੀ, ਇਹ ਮਾਈ ਕਹਿੰਦੀ ਮੈਂ ਮੌਲਾ ਦਾਦੀ ਮਾਂ ਵਾਂ। ਜੁਦਾਈ ਦਾ ਇਹ ਸਫ਼ਰ ਤੈਅ ਕਰਦਿਆਂ ਕਰਦਿਆਂ 15 ਸਾਲ ਬੀਤ ਗਏ ਤੇ ਦੁੱਖਿਆ ਵੇਖਿਆ ਪੁੱਤਰ ਹਾਲੀ ਵੀ ਨਜ਼ਰ ਨਹੀਂ ਆਇਆ। ਇਸ ਸਫ਼ਰ ਚ ਪੁੱਤਰ ਵੀ ਖਾ ਦਿੱਤੇ ਨੇ, ਸੁੱਤੇ ਤੇ ਇਕੱਠੇ ਹੀ ਸਾਥੀ ਹੈ, ਪਰ ਅੱਖ ਖੁੱਲੀ ਤੇ ਹਰ ਪਾਸੇ ਲਾਸ਼ਾਂ ਤੇ ਧੂੰਆਂ ਸੀ। ਉਸੇ ਧੂੰਏ ਵਿੱਚ ਗੁਆਚੇ ਪੁੱਤਰਾਂ ਨੂੰ ਲੱਭਦੀ ਲੱਭਦੀ ਆਪ ਪਾਗਲ ਹੋ ਗਈ ਤੇ ਪਾਗਲਖਾਨੇ ਵਿੱਚ ਡਾਕਟਰਾਂ ਦੇ ਹਰ ਸਵਾਲ ਦਾ 15 ਸਾਲ ਇੱਕੋ ਜਵਾਬ ਦਿੰਦੀ ਰਹੀ, ਰਹਿਣਦਾਸ ਤੇ ਮੌਲਾਦਾਸ। ਅੱਜ ਇੱਕ ਡਾਕਟਰ ਨੇ ਮੈਨੂੰ ਅਖਬਾਰ ਵਿੱਚੋਂ ਤੇਰੀ ਦਾਸਤਾਨ ਪੜ੍ਹ ਕੇ ਸੁਣਾਈ ਤੇ ਮੈਂ ਡਾਕਟਰ ਅੱਗੇ ਹੱਥ ਜੋੜ ਕੇ ਪੁੱਤਰਾ ਪਿੱਛੇ ਆ ਗਈ। ਹੁਣ ਮੈਨੂੰ ਦੱਸ, ਆਪ ਕਿੱਥੇ ਜਿਹੜਾ ਆਪਣੇ ਆਪ ਨੂੰ ਮੌਲਾਦਾਸ ਕਹਿੰਦਾ? ਇੱਕ ਉਹਦੇ ਤੇ ਦੱਸੀਏ, ਇੱਥੇ ਤੇ ਹਰ ਦੂਜੇ ਦਿਨ ਕੋਈ ਨਾ ਕੋਈ ਮੌਲਾਦਾਸ ਬਣ ਕੇ ਆ ਜਾਂਦਾ, ਇਸੇ ਲਈ ਤਾਂ ਬਾਹਰ ਪੁਲਿਸ ਬਿਠਾਈ ਹੋਈ ਹੈ। ਪੁਲਿਸ ਨੇ ਕਹਿ ਦਿਆ ਥਾਰੇ ਟੁਰ ਜਾਏ, ਮੌਲਾ ਦਾ ਜਿਸ ਰੂਪ ਵਿੱਚ ਵੀ ਹੋਇਆ ਮੈਂ ਪਹਿਚਾਣ ਲਾਂਗੀ। ਪੁਲਿਸ ਨੂੰ ਰਹਿਣ ਦੇ ਮਾਂ, ਜੰਝਾਂ ਇੱਕ ਨਹੀਂ ਦੋ ਆਉਣੀਆਂ ਨੇ, ਕਿਹਨੂੰ ਕਿਹਨੂੰ ਦੱਕੇਗੀ? ਨੀ ਤੂੰ ਲੰਮੀ ਤਾਣ ਕੇ ਸੌਂ ਜਾ ਤੇ ਜੰਝਾਂ ਹੁਣ ਮੈਂ ਆਪ ਡੱਕ ਲਾਂਗੀ। ਅੱਜ 60 ਦਿਨ ਪੂਰੇ ਹੋ ਗਏ ਨੇ, ਇਹੋ ਜਿਹੀ ਧੂਮ ਧਾਮ ਨਾਲ ਡੋਲੀ ਲੈ ਕੇ ਆਵਾਂਗਾ ਕਿ ਸਾਰੀ ਦੁਨੀਆ ਵੇਖੇਗੀ। ਦੁਨੀਆ ਵੇਖੇ ਭਾਵੇਂ ਨਾ ਵੇਖੇ, ਸ਼ੀਦਾ ਚਮੜੀਸ ਤੇ ਬਿੱਲਾ ਬਦਮਾਸ਼ ਜ਼ਰੂਰ ਵੇਖੇਗਾ। ਪਰ ਇੱਕ ਗੱਲ ਹੈ ਲਾਲਾ, ਮੈਂ ਡੋਲੀ ਉਹਨਾਂ ਬਦ ਸ਼ਕਲਾਂ ਦੇ ਮੋਢਿਆਂ ਤੇ ਚੁਕਵਾ ਕੇ ਲਿਆਣੀ ਹੈ। ਬਿੱਲੇ ਆ ਸਕਦੇ ਹੋ, ਲਿਆ ਸਕਦੇ ਹੋ, ਮਾਸ਼ਾਅੱਲਾ ਤੁਸੀਂ ਬਾਹਾਂ ਵਾਲੇ ਹੋ। ਤੋ ਫਿਕਰ ਨਾ ਕਰ, ਅੱਜ ਸ਼ੀਦੇ ਦੀ ਗੱਲ ਦਾ ਮੁੱਲ ਵੀ ਪਾਣਾ। ਸਤਿ ਸ਼੍ਰੀ ਅਕਾਲ।
आओ आओ साला साहब, मेरी जंज रखन आए हो। आज मैं तेरा गाटा ला के अपनी गैरत का निशान कटांगा पर शकलिया। सिद्ध विच तू मैनू अपनी भैन दे नाल नाल अपनी जिंदगी भी दे देगा पत खबरिया। इस तरह तेरी लाश नू पत शकल करांगा पत शकलिया के अगो तो कोई भी बेगैरत किसे दी भैन दी जंज इस तरह जबरदस्ती नहीं चाड़ेगा। आज तेरी भैन दे बूहे ते मेरी जाइं दे नाल नाल तेरा जनाजा भी पहुंचेगा। दाद नहीं, सीधा चमड़ी से चमड़ी। वे जीन जो गया, ये चमड़ी सुंदा, ते माँ को लो वाक्य होना। माला, माँ ठीक है। तुसी एक दूजे का मुंह की देख रहा, और मेरे सामने गाल लाला है। बोला, माला। ओए दो चार बिछड़े प्रा और भी बुला लो। ओए शीदिया ते बिल्लिया ते मेरे प्रा दे सिर दे सहरा देख के समझ जाओ कि सठ दिन लड़ चुके हैं। ओए दे विच की शक है, बंदा दुकान दा पक्का है। ओए पत शकला, चंगा किते सारा गंद कट्ठा करके ले आए। गंद जे इस तरह साफ करांगा कि पूरा माशरा पाक हो जाएगा। अश्के भई अश्के बेसरिया, चुप करके कुड़ी नू मोड़ दे चुक के मेरे अक्के लग जाए। पत खबरिया, घोड़े तो थले उतर के गल कर रहे, तेरा एहो कसूर काफी है कि तेरे पैर मेरी मां दे सिर तो उच्चे ने। बाल खोल ले माई, तेरे मातम दा वेला आ पहुंचे। ओए बदखबरिया, मैनू मां दे पैर दी साई, मैं तेरी लाश ते मातम करन वाला नहीं छटांगा। Thank you.
बच्चे चार आई तार किसो आई तार आ जाओ जनाब हेलो साडा दुश्मन ते ताडा मतलब चुकला मुंह तू ही उठा दरकार दरकार चकले आदर को जाते जी वो कदे आ वाह शीदिया हां जी तू तो गवर्नमेंट नु भी चमड़ीस हो गया 50,000 रुपया इनाम ही ले लेता है 50,000 रुपया इनाम और ले लाना और मेरे ब्याह का खर्चा भी निकल है और 25-13 ते 25 नहीं ओए 50-13 ही आ हां नहीं लाला तेरे ब्याह दी फिर उधार चुकना पैसा की फायदा अच्छा जरा तेरी मर्जी लाओ जरा तुसी अपना मतलब लेके जाओ ते मैं अपना इनाम लैन लई हुणे हाजिर होना अपने नु देवा चल कतर आओ जी तुसी भी आ ना सरसन सालू आया जी नहीं और तेरे चाचा और तेरे पुरस ना चल तानू मैं खाऊं हां बुलाना ऐ लाज नाल ऐ जो सारा मेरा कुनबा है जी ऐ जो मेरी मां ऐ जूदी दा मां ते ऐ जो मेरी बीवी ਤੇਹੀ ਮੇਰੀ ਬੀਵੀ ਜੇ ਦਿਖਾ ਹੋਇਆ ਅੱਲੇ ਜਾਇਜ਼ ਕੋਈ ਕੰਮ ਨਹੀਂ ਹੈਗਾ ਤੇ ਮੈਨੂੰ ਆਪਣਾ ਸ਼ੌਹਰ ਨਹੀਂ ਸੀ ਮੰਨਦੀ ਪਰ ਹੁਣ ਮੰਨ ਗਈ ਏ ਇਸ ਬੇਵਕੂਫ ਨੇ ਨਲਾਇਕ ਕਰੀ ਨੇ ਮਾਫੀ ਮੰਗ ਲਈ ਕਿ ਮੇਰੇ ਕੋਲ ਤੇ ਮੈਂ ਮਾਫ ਕਰ ਦਿੰਦਾ ਤੇ ਇਹ ਜੇ ਮੇਰੇ ਭਾਈ ਜਾਨ ਜਿਹੜੇ ਮੈਨੂੰ ਆਪਣਾ ਭਰਾ ਨਹੀਂ ਸਨ ਮੰਨਦੇ ਨੇ ਦੱਸੋ ਵੇਖੋ ਕੀ ਕਾਲੀ ਸਦੀ ਆਈ ਜੇ ਮੈਨੂੰ ਭਰਾ ਨਹੀਂ ਸਨ ਮੰਨਦੇ ਹੈਗੇ ਭਰਾ ਭਰਾ ਹਜੇ ਹਾਂਜੀ ਜੀ ਹੋਰ ਫਿਰ ਤੇ ਲੋ ਜਨਾਬ ਹੁਣ ਬਾਕੀ ਦਾ ਤਾਰੋ ਮੈਂ ਆਪਣਾ ਵੀ ਕਰਾ ਦਿਆ ਇਹ ਜੇ ਜਨਾਬ ਦਾ ਖਾਦਮ ਮੌਲਾ ਦਾਦ ਉਰਫ ਸ਼ੀਦਾ ਚਮੜੀਸ ਲੋ ਜਨਾਬ ਹੁਣ ਤੁਸੀਂ ਵੀ ਕਰੋ ਕਰੀ ਜਾਓ ਤੁਹਾਡੇ ਬਾਗ ਨੂੰ ਦੇਖ ਲਿਆਉਣਗੇ ਸਲਾਮ ਅਲੈਕੁਮ